Satnam. Vahe Guru Sahib Jiyo. Satnam. Vahe Guru Sahib Jiyo. Dandaut Bandhan Anik Bar Sarb Kala Samrath. Dolan Te Rakho Prabhu Nanak De Kar Khath. Gyan Tyan Kich Karm Na Jana Sar Na Jana Teri. Sab Te Vada Sat Gur Nanak Jin Kal Rakhi Meri. Kich Roop Nahi, Kich Jat Nahi, Kich Tang Na Mera. Kya Moh Lai Bolahe Gun Behon. Naam Japya Na Tera. Teri Panah Khudaye. Tu Bakhshandagi. Sheikh Farida Khairu Dijay Bandagi. Teri Panah Khudaye. Tu Bakhshandagi. Sheikh Farida Khairu Dijay Bandagi. Satnam Vahe Guru Sahib Jiyo. Manghar Mahe Sohandiya Khar Per Sang Baithdiya. Tin ki sobha kya gani je sahib meladi aakh. Mangher mahe sohandiya khar per sang baithdi aakh. Tin ki sobha kya gani je sahib meladi aakh. Tan man maulya ram syon sang sadh saheladi aakh. Sadh janate bahri se rahan ekeladi aakh. Tin dukh na kabhu utrai se jam kai vas padi aakh. Jinni ravya prabhu apuna se disan nit khadiyah.
रतन जवेखर लाल खर कंठ तिना जड़ियाख नानक बांछै धूड़ तिन प्रभ सरणी दर पड़ियाह मंगर प्रभ आराधना बहुड़ ना जन्मड़ियाह नानक बांछै तूड़ तिन प्रभु सरणी दर पड़ियाह मंगिर प्रभ आराधना बहुड़ न जन्मड़ियाह वाहिगुरु जी का खालसा वाहिगुरु जी की फतेह। जुग हो जुग अटल वालिए कुल आलम राजान राज पानहन पान देवान देव उपमा महान दातार पिता धन गुरु नानक साहिब महाराज सच्चे पातशाह जी दी पावन पवित्र हजूरी अंदर अमृत वेले तो हाजरी भर रहे समूह सतसंगी जनों वडभागे हो जो हजूर वलों यह अमोलक कीमती मनुखा दे ही जो दातार वलों असानू प्राप्त हुई है इना कीमती सवासा नू हजूर दी निगी गोद दा आनंद माण करके जीवन दियां कुछ घड़ियां सफलियां कर रहे हो। आप जी ने दास तो पहला अति सत्कारयोग भाई साहब भाई निरभय सिंह जी हजूरी रागी श्री दरबार साहिब उन्हां पासों आसा की वार दे रस भिन्ने कीर्तन श्रवण कीते उपरंत अज संगरांद दा पवित्र दिहाड़ा है अते दास पासों आप जी ने अज दे दिन जेड़ी रहमत कीती जेड़ी कृपालता कीती दातार पिता धन गुरु अर्जन साहिब सच्चे पातशाह जी दे बारह माह विचों उचारण कीता होया ये दसवां पदा है और धन श्री गुरु ग्रंथ साहिब महाराज जी की अमृत बाणी दे 135 अंग उपर पवित्र सुभाईमान बचन है। आप जी ने इन्हां बचना का पाठ सरवण किया और हजूर की रहमत कृपालता का सदका सचखंड वासी ब्रह्म ज्ञानी संत बाबा सुचा सिंह जी जिन्हां ने गुरमत दे प्रचार नूं मुड़ सुरजीत करदियां होया जो अदुत्ती गुरमत संगीत सम्मेलन की परंपरा नूं अगां तोरिया सी उस ही लड़ी दे तहत आप जी 28वें अदुत्ती गुरमत संगीत सम्मेलन दियां दूसरे दिन दियां हाजरियां भर रहे हो
और अति सत्कार योग महापुरख संत बाबा अमीर सिंह जी और आप संगत दे सहयोग दे सदका जो इन्हां अदुती गुरमत संगीत सम्मेलन का संचालन कर रहे हैं। अज हजूर ने जिहड़ी संगरांद दे दिहाड़े उपर रहमत कीती, मंगर दे महीने विच हजूर जी रहमत वरताउंदे हन जो आप जी ने पाठ सरवण कीता है। हजूर ने इन्हां अमृत बचना दे अंदर तीन गल्लां दा जिक्र कीता। पहली गल हजूर कहिंदे हन कि जिन्हां दे उत्ते हजूर दी रहमत होई, जिन्हां ने उस परिपूर्ण अकाल पुरख दे नाम दी बख्शिश नूं माणिया है, उन्हां हजूर दे दर तों खुशियां दी दात प्राप्त कर ली और उन्हां दे चेहरे दा जिहड़ा नूर है वह झल्लिया नहीं जांदा। दूसरा हजूर जिक्र करदे हन अमृत बचन दे अंदर कि जेड़े उस परिपूर्ण अकाल पुरख दा मिलाप चाहते हैं तो वह किहड़े कर्म करन, जिन्हां दे नाल जेड़े कर्म करन दे नाल उन्हां दी साईं दे नाल बन आवे। ते तीसरा जिक्र करदे हैं उन्हां दा जेड़े संसार विच आए, केवल ता केवल उन्हां दा किता ही यह हो गया कि असी हर एक चीज़ तो इनकारी हो जाइए ते ओ प्रभु परमात्मा दी होंद नूं नहीं मानदे ते उन्हां दा इस जीवन दे विच रहिंदिया होया की हशर हुंदा है। आओ विचारां दी सांझ आरंभता करन तो पहलां आप जितने शरीर गुरु चरणा अंदर जुड़ बैठे हो सारे रसना करो पवित्र और असीस बख्शिश करो, उच्चारण करो जी सतनाम श्री वाहे गुरु साहिब जियो। एक बार फिर रहमत और कृपालता करो जी सतनाम श्री वाहे गुरु साहिब जियो। हजूर दतार पिता जी, धन श्री गुरु ग्रंथ साहिब महाराज सच्चे पातशाह जी दी जदों अमृत बाणी दा पाठ करदे हां तां हजूर ने गुरबाणी दे अंदर इस गल दी ताकीद कीती, इस गल दा हुक्म कीता, ओ भलिया तू संसार विच आया है ते संसार विच आउण दा तेरा असल मनोरथ सी इन्हां सुवासां दा भुगतान करन तो पहलां हजूर दे शब्द दा अभ्यास कर करके सेवा सिमरन करके उस परिपूर्ण अकाल पुरख दे चरणा दे विच सुरत नूं अपेद कर लेना। और इस कर्म दे लई हजूर ने जिहड़ी रहमत कीती उन्हां कहा जे तू चाहुंदा है तेरा आया होया सफला हो सके तां एक कर्म कर, मैं तैनूं कुछ कु गल्लां कहिंदा हां उन्हां गल्लां दे उत्ते पहरा दे ते सच जानी तेरा आउणा भी मुबारक है ते तेरा संसार तो जाना भी मुबारक है। महाराज फिर आप कृपा करके रहमत करके दसना करो। ते उन्हां कहा हजूर कहन लगे सब तो पहली गल धन श्री गुरु ग्रंथ साहिब महाराज नूं अपना आपा समर्पण कर दे ते अज जिहड़ा असी अमृत बचन सरवण कीता है हजूर धन श्री गुरु ग्रंथ साहिब महाराज जी की बहुतांत बाणी हजूर ने जीव इस्त्री हो करके खुद और परिपूर्ण अकाल पुरख नूं पति परमेश्वर जान करके उच्चारण कीती है। क्योंकि असी संसार दे अंदर ये आम उदाहरण वेखते हाँ कि जेड़ी इस्त्री का पति परमेश्वर घर होवे उस दे चेहरे की उस दे रौनक की जो उसका चेहरे का नूर है उसनू झल्लिया नहीं जाता। तो इस तरह हजूर कहन लगे जदों तू साईं दे चरणा दे विच जुड़ेगा
ਅਤੇ ਗੁਰੂ ਦਾ ਸ਼ਬਦ ਤੇਰੇ ਅੰਦਰ ਵਾਸ ਕਰੇਗਾ। ਸੱਚ ਜਾਣੀ ਤੇਰੇ ਜਿਹੜੇ ਚਿਹਰੇ ਦਾ ਨੂਰ ਹੈ ਉਹ ਵੀ ਕਿਸੇ ਤੋਂ ਝੱਲਿਆ ਨਹੀਂ ਜਾਣਾ। ਅਤੇ ਹਜ਼ੂਰ ਉਹ ਕਰਮ ਕਿਹੜਾ ਕਰੀਏ? ਮਹਾਰਾਜ ਕਹਿੰਦੇ ਹਨ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਤਾਰ ਪਿਤਾ ਨੂੰ ਆਪਣਾ ਆਪਾ ਸਮਰਪਣ ਕਰ ਦੇ, ਕਿਉਂਕਿ ਜੇ ਤੂੰ ਗੁਰੂ ਦਾ ਮਿਲਾਪ ਚਾਹੁੰਦਾ ਹੈ ਤਾਂ ਸੱਚ ਜਾਣੀ ਜਿੰਨਾ ਚਿਰ ਤੱਕ ਤੂੰ ਆਪਣਾ ਆਪਾ ਗੁਰੂ ਨੂੰ ਸਮਰਪਿਤ ਨਹੀਂ ਕਰਦਾ ਗੁਰੂ ਦਾ ਮਿਲਾਪ ਨਹੀਂ ਹੋ ਸਕਦਾ। ਕਿਉਂਕਿ ਜੇ ਅਸੀਂ ਘਰ ਦੇ ਵਿੱਚ ਵੀ ਕਿਸੇ ਵੱਡੇ ਮੈਂਬਰ ਦੀ ਖੁਸ਼ੀ ਚਾਹੁੰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਸਾਡਾ ਬਜ਼ੁਰਗ ਸਾਡੇ ਉੱਤੇ ਤਰੁੱਠ ਪਵੇ, ਤਾਂ ਸਾਨੂੰ ਉਸ ਦੇ ਹੁਕਮ ਦੇ ਅੰਦਰ ਰਹਿ ਕਰਕੇ ਉਸ ਦਾ ਸਤਿਕਾਰ ਕਰਕੇ ਉਸ ਦੀ ਸੇਵਾ ਕਰਕੇ ਹੀ ਖੁਸ਼ੀਆਂ ਪ੍ਰਾਪਤ ਹੋ ਸਕਦੀਆਂ ਹਨ। ਜਿੰਨਾ ਚਿਰ ਤੱਕ ਅਸੀਂ ਗੁਰੂ ਨੂੰ ਆਪਣਾ ਆਪਾ ਸਮਰਪਣ ਨਹੀਂ ਕਰਦੇ ਸੱਚ ਜਾਣਿਆ ਜੇ ਅੰਦਰ ਗੁਰੂ ਦੀ ਰਹਿਮਤ ਨਹੀਂ ਵਰਤ ਸਕਦੀ। ਕਿਉਂਕਿ ਭਗਤ ਰਵਿਦਾਸ ਜੀ ਨੇ ਗੁਰਬਾਣੀ ਦੇ ਅੰਦਰ ਇਸ ਗੱਲ ਨੂੰ ਦ੍ਰਿਸ਼ਟਾਇਆ ਹੈ। ਉਹਨਾਂ ਕਿਹਾ ਸਭ ਤੋਂ ਪਹਿਲਾਂ ਗੁਰੂ ਨੂੰ ਆਪਾ ਸਮਰਪਣ ਕਰ, ਕਿਉਂਕਿ ਜਿਨ੍ਹਾਂ ਨੇ ਨਾਮ ਜਪਿਆ ਹੈ ਉਹਨਾਂ ਨੇ ਨਾਮ ਜਪਣ ਦਾ ਤਰੀਕਾ ਦੱਸਿਆ, ਉਹਨਾਂ ਨਾਮ ਜਪਣ ਦੇ ਸਾਧਨ ਦੱਸੇ ਹਨ। ਅਤੇ ਇਹ ਕੋਈ ਅਤਕਥਨੀ ਨਹੀਂ, ਜਿਨ੍ਹਾਂ ਨੇ ਨਾਮ ਜਪ ਜਪ ਕੇ ਗੁਰੂ ਦੀ ਰਹਿਮਤ ਨੂੰ ਮਾਣਿਆ ਉਹਨਾਂ ਗੁਰਬਾਣੀ ਦੇ ਵਿੱਚ ਸਪਸ਼ਟ ਤੌਰ 'ਤੇ ਕਹਿ ਦਿੱਤਾ ਕਿ ਜੇ ਮੇਰੀ ਗੁਰੂ ਦੇ ਨਾਲ ਪ੍ਰੀਤ ਬਣ ਆਈ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਕਰਮ ਸੀ ਮੈਂ ਆਪਣਾ ਆਪਾ ਗੁਰੂ ਨੂੰ ਸਮਰਪਣ ਕੀਤਾ ਸੀ। ਅਤੇ ਗੁਰੂ ਨੂੰ ਸਮਰਪਣ ਕਰਕੇ ਕਰਮ ਕਿਹੜਾ ਕਰਨਾ ਹੈ? ਅਤੇ ਭਗਤ ਰਵਿਦਾਸ ਜੀ ਕਹਿੰਦੇ ਹਨ ਚਿੱਤ ਸਿਮਰਨ ਕਰੋ ਨੈਣ ਅਵਲੋਕਣੋ ਸ਼੍ਰਵਣ ਬਾਣੀ ਸੁਜਸ ਪੂਰ ਰਾਖੋ। ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਦਾ ਸਿਮਰਨ ਕਰ, ਇਹਨਾਂ ਨੇਤਰਾਂ ਦੇ ਨਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਤਾਰ ਪਿਤਾ ਜੀ ਦੇ ਦਰਸ਼ਨ ਕਰ, ਇਹਨਾਂ ਅੰਮ੍ਰਿਤ ਬਾਣੀ ਦੇ ਦਰਸ਼ਨ ਕਰ, ਅਤੇ ਇਹਨਾਂ ਕੰਨਾਂ ਦੇ ਨਾਲ ਹਜ਼ੂਰ ਦੀ ਅੰਮ੍ਰਿਤ ਬਾਣੀ ਨੂੰ ਸ਼੍ਰਵਣ ਕਰ। ਅਤੇ ਹਜ਼ੂਰ ਅੱਗੇ ਕੀ ਕਰੀਏ? ਅਤੇ ਭਗਤ ਰਵਿਦਾਸ ਜੀ ਕਹਿੰਦੇ ਹਨ ਜਿਵੇਂ ਇੱਕ ਭੌਰਾ ਕਮਲ ਫੁੱਲ ਦਾ ਰਸ ਦਾ ਆਨੰਦ ਮਾਣਦਾ ਹੈ, ਤੂੰ ਆਪਣੇ ਮਨ ਨੂੰ ਭੌਰੇ ਦੀ ਨਿਆਈ ਬਣਾ। ਜਿਵੇਂ ਭੌਰਾ ਕਮਲ ਫੁੱਲ ਦੀ ਸੁਗੰਧੀ ਨੂੰ ਮਾਣਦਾ ਹੈ, ਉਸ ਦੇ ਰਸ ਨੂੰ ਮਾਣਦਾ ਹੈ, ਤੂੰ ਗੁਰੂ ਦੇ ਸ਼ਬਦ ਦੇ ਵਿੱਚ ਸੁਰਤ ਨੂੰ ਟਿਕਾ ਅਤੇ ਗੁਰੂ ਕੇ ਸ਼ਬਦ ਦਾ ਆਨੰਦ ਆਪਣੇ ਹਿਰਦੇ ਵਿੱਚ ਮਾਣ। ਅਤੇ ਉਹਨਾਂ ਅੱਗੇ ਸਪਸ਼ਟ ਕੀਤਾ ਜਦੋਂ ਤੂੰ ਇਹ ਕਰਮ ਕਰੇਗਾ, ਕਿਉਂਕਿ ਗੁਰੂ ਦੇ ਨਾਲ ਪ੍ਰੀਤ ਪੈਣੀ ਹੈ ਜਿਹੜੇ ਅਸੀਂ ਨਿਰਮਲ ਕਰਮ ਕਰਨੇ ਹਨ। ਅਤੇ ਹਜ਼ੂਰ ਨੇ ਅੱਗੇ ਕਿਹਾ ਚਿੱਤ ਸਿਮਰਨ ਕਰੋ ਨੈਣ ਅਵਲੋਕਣੋ ਸ਼੍ਰਵਣ ਬਾਣੀ ਸੁਜਸ ਪੂਰ ਰਾਖੋ, ਮਨ ਸੋ ਮਧਕਰ ਕਰੋ ਚਰਨ ਹਿਰਦੈ ਧਰੋ ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਅਤੇ ਉਹਨਾਂ ਕਿਹਾ ਇਹ ਪ੍ਰੀਤ ਜਿਹੜੀ ਇਉਂ ਨਹੀਂ ਮਿਲੀ, ਆਪਣਾ ਆਪਾ ਗੁਰੂ ਨੂੰ ਸਮਰਪਣ ਕੀਤਾ ਸੀ, ਇਹ ਪ੍ਰੀਤ ਮੈਂ ਕਿਸੇ ਵੀ ਵਿਆਜ ਦੇ ਵਿੱਚ ਕਿਸੇ ਵੀ ਕੀਮਤ 'ਤੇ ਮੈਂ ਗਵਾਉਣਾ ਨਹੀਂ ਚਾਹੁੰਦਾ, ਕਿਉਂਕਿ ਇਹ ਜਿਹੜੀ ਪ੍ਰੀਤ ਹੈ ਇਹ ਮੈਂ ਆਪਣਾ ਆਪਾ ਗੁਰੂ ਨੂੰ ਸਮਰਪਿਤ ਕਰਕੇ ਲਈ ਹੈ। ਅਤੇ ਉਹਨਾਂ ਕਿਹਾ ਮੇਰੀ ਪ੍ਰੀਤ ਗੋਬਿੰਦ ਸਿਉਂ ਜਿਨ ਘਟੈ, ਮੈਂ ਤੋਂ ਮੋਲ ਮਹਿਗੀ ਲਈ ਜੀਅ ਸਟੈ। ਅਤੇ ਕਰਮ ਕੀ ਹੋਇਆ? ਜਦੋਂ ਨਾਮ ਜਪਿਆ, ਸੇਵਾ ਸਿਮਰਨ ਆਰੰਭ ਕੀਤਾ, ਗੁਰੂ ਦੀ ਆ ਕੇ ਸੰਗਤ ਕੀਤੀ, ਨਿਧਾਂ ਪ੍ਰਤੀ ਗੁਰੂ ਚਰਨਾਂ ਵਿੱਚ ਆ ਕੇ ਆਪਣਾ ਆਪਾ ਗੁਰੂ ਨੂੰ ਸਮਰਪਣ ਕਰਕੇ ਜੋ ਗੁਰੂ ਕਹਿੰਦਾ ਹੈ ਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਧਾਰਨ ਕੀਤਾ, ਅਤੇ ਸੱਚ ਜਾਣਿਆ ਜੇ ਗੁਰੂ ਦੇ ਸ਼ਬਦ ਦੇ ਨਾਲ ਪ੍ਰੀਤ ਪੈ ਗਈ। ਅਤੇ ਇਹ ਪ੍ਰੀਤ ਦਾ ਇੱਕੋ ਇੱਕ ਵਸੀਲਾ ਹੈ ਸਤ ਸੰਗਤ। ਜਿਨ੍ਹਾਂ ਨੇ ਜਪਿਆ ਉਹਨਾਂ ਨੇ ਦੱਸਿਆ, ਉਹਨਾਂ ਕਿਹਾ ਸਾਧ ਸੰਗਤ ਬਿਨਾਂ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਸਤ ਸੰਗਤ ਤੋਂ ਬਿਨਾਂ ਪ੍ਰੇਮ ਨਹੀਂ ਪੈਦਾ ਹੋ ਸਕਦਾ, ਅਤੇ ਪ੍ਰੇਮ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਕਿਉਂਕਿ ਆਮ ਤੌਰ 'ਤੇ ਅਸੀਂ ਵੇਖਦੇ ਹਾਂ ਜੇ ਕਿਸੇ ਦੇ ਨਾਲ ਸਾਡਾ ਮੋਹ ਹੈ, ਜੇ ਕਿਸੇ ਸਰੀਰ ਦੇ ਨਾਲ ਸਾਡੀ ਖਿੱਚ ਹੈ, ਤਾਂ ਇਹ ਇੱਕੋ ਗੱਲ ਲਾਜ਼ਮੀ ਹੈ ਸਾਡਾ ਉਸ ਸਰੀਰ ਦੇ ਨਾਲ ਇੱਕ ਸੰਸਾਰਕ ਤੌਰ 'ਤੇ ਰਿਸ਼ਤਾ ਵੀ ਹੈ ਅਤੇ ਇੱਕ ਮੋਹ ਦੀ ਤੰਦ ਬੱਝੀ ਹੈ। ਮੋਹ ਦੇ ਤੰਦ ਦੇ ਵਿੱਚੋਂ ਹੀ ਪ੍ਰੇਮ ਨੇ ਪੈਦਾ ਹੋਣਾ ਹੈ। ਅਤੇ ਭਗਤ ਰਵਿਦਾਸ ਜੀ ਕਹਿੰਦੇ ਹਨ ਸਤ ਸੰਗਤ ਤੋਂ ਬਿਨਾਂ ਪ੍ਰੇਮ ਪੈਦਾ ਨਹੀਂ ਹੋ ਸਕਦਾ। ਹਜ਼ੂਰ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਉਹਨਾਂ ਨੇ ਆਪਣੀ ਅੰਮ੍ਰਿਤ ਬਾਣੀ ਦੇ ਵਿੱਚ, ਅੰਮ੍ਰਿਤ ਵੇਲੇ ਦੀਆਂ ਅਸੀਂ ਬਾਣੀਆਂ ਪੜ੍ਹਦੇ ਹਾਂ, ਅਤੇ ਹਜ਼ੂਰ ਕਹਿੰਦੇ ਹਨ ਸਾਚ ਕਹੋ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿੰਨ ਹੀ ਪ੍ਰਾਪਾਇਓ। ਜਿੰਨਾ ਚਿਰ ਤੱਕ ਪ੍ਰੇਮ ਨਹੀਂ ਕੀਤਾ ਉਹਨਾਂ ਚਿਰ ਤੱਕ ਗੁਰੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਅਤੇ ਧੰਨ ਗੁਰੂ ਨਾਨਕ ਸਾਹਿਬ ਦਾ ਤਾਰ ਪਿਤਾ ਜੀ ਨੇ ਤਿਲੰਗ ਰਾਗ ਦੇ ਅੰਦਰ ਅੰਮ੍ਰਿਤ ਬਚਨ ਅਰਜ਼ ਕਰ ਦਿੱਤਾ। ਉਹਨਾਂ ਕਿਹਾ
ਸੱਚ ਜਾਣੋ ਉਹਨਾਂ ਅੰਮ੍ਰਿਤ ਬਚਨਾਂ ਦੇ ਵਿੱਚ ਉਹਨਾਂ ਦੋ ਸਰੀਰਕ ਮਨੁੱਖਾਂ ਦੇ ਦੋ ਮਨੋਬਿਰਤੀਆਂ ਦਾ ਜ਼ਿਕਰ ਕੀਤਾ, ਇੱਕ ਜਿਹੜੀ ਗੁਰੂ ਤੋਂ ਬੇਮੁੱਖ ਹੋਈ ਹੈ ਅਤੇ ਇੱਕ ਜਿਹਨੇ ਗੁਰੂ ਨੂੰ ਆਪਣਾ ਆਪਾ ਸਮਰਪਣ ਕਰ ਦਿੱਤਾ। ਅਤੇ ਹਜ਼ੂਰ ਕਹਿੰਦੇ ਉਹਨਾਂ ਦੀ ਚਰਨਾਂ ਦੀ ਧੂੜ ਵੀ ਮੈਂ ਆਪਣੇ ਮੱਥੇ ਲਾਉਣਾ ਵੱਡੇ ਭਾਗ ਸਮਝਦਾ ਹਾਂ। ਅਤੇ ਆਓ ਉਹ ਸ਼ਬਦ ਸਰਵਣ ਕਰੀਏ। ਹਜ਼ੂਰ ਕਹਿੰਦੇ ਹਨ ਉਹ ਅੰਮ੍ਰਿਤ ਬਚਨ ਹੈ, ਇਹੋ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲੱਭ ਰੰਗਾਏ। ਇਹ ਜਿਹੜਾ ਸਰੀਰ ਹੈ ਇਸ ਨੂੰ ਮਾਇਆ ਦੀ ਪਾਹ ਲੱਗੀ ਹੋਈ ਹੈ, ਅਤੇ ਜਿੰਨਾ ਚਿਰ ਤੱਕ ਮਾਇਆ ਦੀ ਪਾਹ ਲੱਗੀ ਹੋਵੇ, ਬਾਹਰੀ ਤੌਰ 'ਤੇ ਕੱਪੜੇ ਨੂੰ ਮਾਇਆ ਲੱਗੀ ਹੋਵੇ ਅਤੇ ਉਹ ਵੀ ਰਾਸ ਨਹੀਂ ਆਉਂਦਾ। ਇਸ ਸਰੀਰ ਨੂੰ ਜਿਹੜੇ ਵਿਦਵਾਨ ਅਰਥ ਕਰਦੇ ਹਨ, ਇੱਕ ਤਾਂ ਤਨ ਨੂੰ ਮਾਇਆ ਦੀ ਪਾਹ ਲੱਗੀ ਅਤੇ ਦੂਜਾ ਹੈ ਲੱਭ। ਅਤੇ ਇਹ ਜਿਹੜਾ ਮੋਹ ਦੀ ਤੰਦ ਦੇ ਵਿੱਚ ਖਚਤ ਹੋਇਆ ਹੈ, ਕੇਵਲ ਔਰ ਕੇਵਲ ਸੰਸਾਰੀ ਪਦਾਰਥਾਂ ਨੂੰ ਹੀ ਆਪਣਾ ਮਾਣਦਾ ਹੈ, ਆਪਣਾ ਸਮਝਦਾ ਹੈ। ਅਤੇ ਆਪਣਾ ਸਮਝ ਦੇ ਨਾਲ ਹਜ਼ੂਰ ਕਹਿਣ ਲੱਗੇ, ਇਹੋ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲੱਭ ਰੰਗਾਏ, ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉਂ ਧਨ ਸੇਜਿਆ ਜਾਏ। ਇਹ ਜਿਹੜਾ ਸਰੀਰਕ ਚੋਲਾ, ਇਸ ਦੇ ਵਿੱਚ ਜੇ ਕੇਵਲ ਅਤੇ ਕੇਵਲ ਵਿਕਾਰ ਹੀ ਹਨ, ਵਿਕਾਰਾਂ ਨੂੰ ਹੀ ਆਪਣਾ ਸਮਝ ਲਿਆ, ਉਹਨਾਂ ਦੇ ਵਿੱਚ ਹੀ ਖਚਤ ਹੋ ਗਿਆ। ਅਤੇ ਹਜ਼ੂਰ ਕਹਿਣ ਲੱਗੇ, ਇਹ ਚੋਲਾ ਮੈਨੂੰ ਪਾਉਂਦਾ ਨਹੀਂ, ਸੱਚ ਜਾਣੀ ਇਸ ਉੱਤੇ ਮੇਰੀ ਨਜ਼ਰ ਨਹੀਂ ਹੋਵੇਗੀ। ਅਤੇ ਮਹਾਰਾਜ ਫਿਰ ਤੁਸੀਂ ਦੱਸਣਾ ਕਰੋ ਨਜ਼ਰ ਕਿਸ ਸਰੀਰ ਉੱਪਰ ਹੈ। ਅਤੇ ਉਹਨਾਂ ਕਿਹਾ ਮੈਂ ਉਹਨਾਂ ਤੋਂ ਕੁਰਬਾਨ ਜਾਣਾ, ਕਿੰਨਾ ਤੋਂ ਕੁਰਬਾਨ ਜਾਉਣਾ। ਅਤੇ ਹਜ਼ੂਰ ਕਹਿੰਦੇ ਹਨ ਕਾਇਆ ਰੰਗਣ ਜੇ ਥੀਏ ਪਿਆਰੇ ਪਾਈਏ ਨਾਉ ਮਜੀਠ। ਜਿਨ੍ਹਾਂ ਨੇ ਇਸ ਸਰੀਰ ਨੂੰ, ਇਸ ਤਨ ਨੂੰ ਪਰਮਾਤਮਾ ਦੇ ਨਾਮ ਦੇ ਮਜੀਠ ਰੂਪ ਰੰਗ ਦੇ ਵਿੱਚ ਰੰਗ ਲਿਆ, ਕਿਉਂਕਿ ਮਜੀਠ ਇੱਕ ਪੱਕਾ ਰੰਗ ਹੈ। ਅਤੇ ਹਜ਼ੂਰ ਕਹਿੰਦੇ ਇਸ ਕਾਇਆ ਨੂੰ ਨਿਲਾਰੀ ਮਿੱਟੀ ਬਣ ਕੇ ਉਸ ਦੇ ਵਿੱਚ ਪਰਮਾਤਮਾ ਦੇ ਸ਼ਬਦ ਨੂੰ ਗੜੋਚ ਕਰ ਲਿਆ ਔਰ ਪਰਮਾਤਮਾ ਦੇ ਸ਼ਬਦ ਦੇ ਵਿੱਚ ਅਭੇਦ ਹੋਇਆ। ਅਤੇ ਹਜ਼ੂਰ ਕਹਿਣ ਲੱਗੇ ਜਿਨ੍ਹਾਂ ਨੇ ਇਹ ਕਰਮ ਕਰਕੇ ਪਰਮਾਤਮਾ ਦੀ ਖੁਸ਼ੀ ਲਈ, ਉਹਨਾਂ ਦੇ ਉੱਤੋਂ ਮੈਂ ਬਲਿਹਾਰ ਜਾਂਦਾ ਹਾਂ, ਮੈਂ ਕੁਰਬਾਨ ਜਾਂਦਾ। ਹਜ਼ੂਰ ਦਾ ਹੀ ਅੰਮ੍ਰਿਤ ਬਚਨ ਹੈ, ਹਉ ਕੁਰਬਾਨੈ ਜਾਉ ਤਿਨਾ ਕਹਿ ਲੈਣ ਜੋ ਤੇਰਾ ਨਾਉ। ਜਿਹੜਾ ਤੇਰਾ ਨਾਮ ਜਪਦੇ ਹਨ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਆਓ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਵਿਸਥਾਰ ਦੇ ਵਿੱਚੋਂ ਅਸੀਂ ਪੁੱਛੀਏ ਕਿ ਮਹਾਰਾਜ ਸਾਡਾ ਗੁਰੂ ਦੇ ਨਾਲ ਮਿਲਾਪ ਕਿਸ ਤਰ੍ਹਾਂ ਹੋਵੇ। ਅਤੇ ਬਾਬਾ ਫਰੀਦ ਸਾਹਿਬ ਜੀ ਨੇ ਅੰਮ੍ਰਿਤ ਬਾਣੀ ਦੇ ਅੰਦਰ ਇਸ ਗੱਲ ਨੂੰ ਦਰਜ ਕੀਤਾ। ਉਹ ਕਹਿੰਦੇ ਹਨ ਜੇ ਤੂੰ ਚਾਹੁੰਦਾ ਹੈ ਕਿ ਤੇਰਾ ਗੁਰੂ ਦੇ ਨਾਲ ਮਿਲਾਪ ਹੋ ਸਕੇ, ਅਤੇ ਉਹ ਗੁਰੂ ਦੇ ਦਰ 'ਤੇ ਤਰਲਾ ਕਰਕੇ ਸਾਨੂੰ ਭੁੱਲੇ ਭਟਕੇ ਜੀਵਾਂ ਨੂੰ ਸਮਝਾਉਣਾ ਕਰਦੇ ਨੇ ਕਿ ਜੇ ਤੂੰ ਆਖੇ ਪਰਮਾਤਮਾ ਮੈਂ ਬਾਹਰੀ ਤੌਰ 'ਤੇ ਜਿਹੜੇ ਮਹਿੰਗੇ ਵਸਤਰ ਪਾਏ ਹਨ ਮੈਂ ਇਹਨਾਂ ਨੂੰ ਤਿਆਗ ਦੇਣਾ ਹਾਂ, ਇਹਨਾਂ ਨੂੰ ਤਿਲਾਂਜਲੀ ਦੇ ਦੇਣਾ ਹਾਂ, ਫਿਰ ਤੂੰ ਮੇਰੇ ਉੱਤੇ ਤਰੁੱਠੇਗਾ। ਅਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ ਜਦੋਂ ਗੁਰੂ ਦਰ 'ਤੇ ਇਹ ਤਰਲਾ ਲਿਆ, ਫਰੀਦਾ ਪਾੜ ਪਟੋਲਾ ਧੱਜ ਕਰੀ ਕੰਬਲੜੀ ਪਹਿਰੇਓ, ਕਿਸ ਕਾਰਨ ਸੋਹ ਮਿਲੇ ਸੋਈ ਵੇਸ ਕਰਿਓ। ਮੈਂ ਕਿਹੜਾ ਕਰਮ ਕਰਾਂ ਕਿ ਮੈਨੂੰ ਤੇਰਾ ਮਿਲਾਪ ਹੋ ਸਕੇ? ਅਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਇਸ ਗੱਲ ਨੂੰ ਸਪਸ਼ਟ ਕੀਤਾ। ਉਹਨਾਂ ਕਿਹਾ ਸੱਚ ਜਾਣ ਜੇ ਤੂੰ ਬਹੁਤੇ ਮਹਿੰਗੇ ਵਸਤਰ ਪਾਏ ਹਨ ਸਰੀਰ ਉੱਪਰ, ਇਹਨਾਂ ਨੂੰ ਤਿਆਗਣ ਦੀ ਲੋੜ ਨਹੀਂ। ਜੇ ਤੇਰੇ ਕੋਲ ਬਹੁਤਾ ਧਨ ਪਦਾਰਥ ਹੈ, ਜੇ ਤੇਰੇ ਕੋਲ ਮਾਇਆ ਹੈ, ਤੇ ਇਸ ਨੂੰ ਵੀ ਤਿਆਗਣ ਦੀ ਲੋੜ ਨਹੀਂ। ਇੱਕ ਕਰਮ ਕਰ ਨਾਨਕ, ਘਰ ਹੀ ਬੈਠਿਆਂ ਸ਼ੋਹ ਮਿਲੈ ਜੇ ਨੀਅਤ ਰਾਸ ਕਰੇ। ਜੇ ਤੇਰੀ ਨੀਅਤ ਚੰਗੀ ਹੈ, ਸੱਚ ਜਾਣੀ ਤੇਰਾ ਗੁਰੂ ਦਰ ਉੱਪਰ ਆਉਣਾ ਵੀ ਮੁਬਾਰਕ, ਤੇਰਾ ਗੁਰੂ ਦੇ ਦਰ 'ਤੇ ਸੇਵਾ ਕਰਨਾ ਵੀ ਮੁਬਾਰਕ। ਇਹੀ ਕਾਰਨ ਕਿ ਅਸੀਂ ਆਮ ਤੌਰ 'ਤੇ ਵੇਖਦੇ ਹਾਂ ਕਈ ਮਨੁੱਖ ਬਹੁਤਾ ਲੰਬੇਰਾ ਸਮਾਂ ਉਹਨਾਂ ਦਾ ਨਿਧਾਂ ਪ੍ਰਤੀ ਨਿਤਨੇਮ ਹੈ। ਨਿਤਨੇਮ ਤੋਂ ਭਾਵ ਅੰਮ੍ਰਿਤ ਬਾਣੀ ਇਕੱਲਾ ਨਹੀਂ ਲੈਣਾ, ਨਿਤਨੇਮ ਤੋਂ ਭਾਵ ਹਰ ਇੱਕ ਉਹ ਕਰਮ ਜਿਹੜਾ ਅਸੀਂ ਨਿਧਾਂ ਪ੍ਰਤੀ ਇੱਕੋ ਰੂਟੀਨ ਅੰਦਰ ਕਰਦੇ ਹਾਂ। ਅਤੇ ਜਿਹੜੇ ਬਹੁਤਾਂਤ ਲੰਬੇਰਾ ਸਮਾਂ ਗੁਰੂ ਘਰ ਵਿੱਚ ਆਉਂਦੇ ਹਨ, ਪਰ ਜਦੋਂ ਉਹ ਬੋਲਦੇ ਹਨ ਅਤੇ ਬੋਲਦਿਆਂ ਹੋਇਆਂ ਕਿਸੇ ਦਾ ਹਿਰਦਿਆ ਜਿਹੜਾ ਹੈ ਉਹ ਦੁਖੀ ਹੁੰਦਾ ਹੈ, ਕਿਸੇ ਦੇ ਹਿਰਦੇ ਨੂੰ ਸੱਟ ਮਾਰਦੇ ਹਨ ਜਦੋਂ ਵੀ ਬੋਲਦੇ ਹਨ। ਕਾਰਨ ਇਹੀ, ਗੁਰੂ ਦੇ ਦਰ ਉੱਤੇ ਰੋਜ਼ ਆਏ, ਆ ਕੇ ਸੇਵਾ ਵੀ ਕੀਤੀ ਹੈ, ਸਿਮਰਨ ਵੀ ਕੀਤਾ ਹੈ, ਪਰ ਜਿਹੜਾ ਹਜ਼ੂਰ ਨੇ ਨਾਲ ਅੰਮ੍ਰਿਤ ਬਚਨ ਕਿਹਾ, ਗੁਰਬਾਣੀ ਦੇ ਵਿੱਚੋਂ ਸਰਵਣ ਕਰਦੇ ਹਾਂ ਕਿ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਚੁਗਲੀ ਨਹੀਂ ਕਰਨੀ, ਕਿਸੇ ਦੇ ਨਾਲ ਈਰਖਾ ਨਹੀਂ ਰੱਖਣੀ,
ਇਹਨਾਂ ਬਚਨਾਂ ਉੱਤੇ ਪਹਿਰਾ ਨਹੀਂ ਦਿੰਦਾ। ਜਿੱਥੋਂ ਸ਼ੁਰੂ ਹੋਇਆ ਹੁੰਦਾ ਹੈ ਅਖੀਰ ਉੱਥੇ ਹੀ ਖਲੋਤਾ ਰਹਿੰਦਾ ਹੈ, ਜਿਹੜੀ ਅਵਸਥਾ ਹੈ ਉਹ ਅੱਗੇ ਨਹੀਂ ਹੁੰਦੀ। ਇਹੀ ਕਾਰਨ ਹਜ਼ੂਰ ਨੇ ਗੁਰਬਾਣੀ 'ਚ ਕਿਹਾ, ਸਭ ਤੋਂ ਪਹਿਲਾਂ ਜਦੋਂ ਕਿਹਾ ਨਿੰਦਿਆ ਨਹੀਂ ਕਰਨੀ, ਅਤੇ ਦਤਾਰ ਪਿਤਾ ਨਿੰਦਿਆ ਦੀ ਜਦੋਂ ਉਦਾਹਰਨ ਦਿੰਦੇ ਹਨ ਅਤੇ ਉਦਾਹਰਨ ਦੇਣ ਲੱਗਿਆਂ ਇਸ ਗੱਲ ਨੂੰ ਸਪਸ਼ਟ ਕਰਦੇ ਹਨ, ਨਿੰਦਕ ਮਨੁੱਖ ਇਉਂ ਹੈ ਜਿਵੇਂ ਕਲਰੀ ਇੱਟ ਹੈ। ਮਹਾਰਾਜ ਉਹ ਕਿਵੇਂ? ਹਜ਼ੂਰ ਕਹਿਣ ਲੱਗੇ, ਜਿਵੇਂ ਕਲਰੀ ਇੱਟ ਨੂੰ ਪਕਾਇਆ ਵੀ, ਥਪਾਇਆ ਵੀ, ਉਸ ਨੂੰ ਸੇਕ ਵੀ ਲਵਾਇਆ, ਪਰ ਜਿਸ ਦੀਵਾਰ ਦੇ ਅੰਦਰ ਉਸ ਨੂੰ ਫਿੱਟ ਕਰ ਦਿੱਤਾ, ਸਮਾਂ ਪਾ ਕੇ ਉਹ ਕਲਰੀ ਇੱਟ ਭੁਰਨ ਲੱਗ ਪਈ। ਅਤੇ ਹਜ਼ੂਰ ਕਹਿੰਦੇ ਹਨ, ਨਿੰਦਕ ਮਨੁੱਖ ਵੀ ਇਉਂ ਹੈ, ਇਹ ਸੇਵਾ ਸਿਮਰਨ ਵੀ ਬਹੁਤ ਕਰਦਾ ਹੈ, ਬਾਹਰੋਂ ਵੇਖਣ 'ਤੇ ਲੱਗਦਾ ਹੈ ਕਿ ਇਸ ਵਰਗਾ ਮਨੁੱਖ ਹੀ ਕੋਈ ਨਹੀਂ, ਪਰ ਜਿਹੜੀ ਅੰਦਰ ਜਿਹੜੀ ਨੀਅਤ ਹੈ ਉਸ ਦੇ ਵਿੱਚ ਕੇਵਲ ਅਤੇ ਕੇਵਲ ਇੱਕੋ ਗੱਲ ਹੈ ਕਿ ਇਹ ਫਲਾਣੇ ਮਨੁੱਖ ਦੇ ਨਾਲ ਮੇਰੀ ਈਰਖਾ ਹੈ, ਇਹ ਮਨੁੱਖ ਮੈਨੂੰ ਭਾਉਂਦਾ ਨਹੀਂ। ਅਤੇ ਹਜ਼ੂਰ ਕਹਿੰਦੇ ਹਨ, ਨਿੰਦਕ ਐਸੇ ਹੀ ਝਰ ਭਰੀ ਹੈ, ਇਹ ਨਿਸ਼ਾਨੀ ਸੁਣੋ ਤੁਮ ਭਾਈ, ਜਿਉਂ ਕਾਲਰ ਭੀਤ ਗਿਰੀ ਹੈ। ਜਿਹੜੇ ਬੰਦੇ ਦੇ ਅੰਦਰ ਨਿੰਦਿਆ ਹੈ, ਸੱਚ ਜਾਣਿਆ ਜੇ ਉਹ ਵੀ ਗੁਰੂ ਦੇ ਮਿਲਾਪ ਦਾ ਹੱਕਦਾਰ ਨਹੀਂ। ਹੱਕਦਾਰ ਉਹ ਹੈ ਜਿਹੜਾ ਗੁਰੂ ਦੇ ਦਰ 'ਤੇ ਚੰਗੀ ਨੀਅਤ ਨਾਲ ਆਵੇ। ਅਤੇ ਹਜ਼ੂਰ ਨੇ ਅੱਗੇ ਬਾਬਾ ਫਰੀਦ ਸਾਹਿਬ ਜੀ ਨੇ ਅੰਮ੍ਰਿਤ ਗੁਰਬਾਣੀ ਅੰਦਰ ਇਹ ਸਪਸ਼ਟ ਕੀਤਾ, ਮਹਾਰਾਜ ਹੋਰ ਕਿਹੜੇ ਕਿਹੜੇ ਕਰਮ ਕਰੀਏ? ਕਿਉਂਕਿ ਗੁਰਬਾਣੀ ਦਾਸ ਨੇ ਆਰੰਭ ਵੇਲੇ ਬੇਨਤੀ ਕੀਤੀ ਸੀ, ਗੁਰਬਾਣੀ ਜਿਹੜੀ ਹੈ ਬਹੁਤਾਂਤ ਹਜ਼ੂਰ ਨੇ ਜੀਵ ਇਸਤਰੀ ਹੋ ਕਰਕੇ ਉਚਾਰਨ ਕੀਤੀ, ਅਤੇ ਜਿਹੜਾ ਭਰਤਾ ਹੈ, ਪਤੀ ਪਰਮੇਸ਼ਵਰ ਹੈ, ਉਹ ਅਕਾਲ ਪੁਰਖ ਨੂੰ ਜਾਣਿਆ ਹੈ। ਅੱਜ ਦਾ ਜਿਹੜਾ ਅੰਮ੍ਰਿਤ ਬਚਨ ਹੈ, ਹਜ਼ੂਰ ਨੇ ਇਹਨਾਂ ਅੰਮ੍ਰਿਤ ਬਚਨਾਂ ਦੇ ਅੰਦਰ ਵੀ ਇਸੇ ਗੱਲ ਨੂੰ ਸਪਸ਼ਟ ਕੀਤਾ, ਸਾਨੂੰ ਭੁੱਲੇ ਭਟਕੇ ਜੀਵਾਂ ਨੂੰ ਮੰਗਰ ਦੇ ਮਹੀਨੇ ਦੇ ਵਿੱਚ ਇਸ ਗੱਲ ਨੂੰ ਸਪਸ਼ਟ ਕੀਤਾ ਹੈ ਕਿ ਜੇ ਤੂੰ ਚਾਹੁੰਦਾ ਹੈ ਤੇਰਾ ਉਸ ਪਤੀ ਪਰਮੇਸ਼ਵਰ ਦੇ ਨਾਲ ਮਿਲਾਪ ਹੋ ਸਕੇ, ਜੀਵ ਰੂਪੀ ਇਸਤਰੀ ਹੋ ਕਰਕੇ ਗੁਰੂ ਦੇ ਨਾਮ ਦੇ ਵਿੱਚ ਜੁੜ ਜਾ, ਗੁਰੂ ਦੇ ਸ਼ਬਦ ਦੀ ਇੰਨੀ ਕੁ ਕਮਾਈ ਕਰ ਕਿ ਤੇਰੇ ਸਰੀਰਕ ਚੋਲਾ ਛੱਡਣ ਤੋਂ ਪਹਿਲਾਂ ਤੂੰ ਗੁਰੂ ਦੇ ਚਰਨਾਂ ਵਿੱਚ ਸੁਰਤ ਕਰਕੇ ਅਭੇਦ ਹੋ ਸਕੇ। ਅਤੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਹਨ, ਜੇ ਤੂੰ ਚਾਹੁੰਦਾ ਹੈ ਗੁਰੂ ਦੇ ਨਾਲ ਤੇਰਾ ਮਿਲਾਪ ਹੋਵੇ, ਫਿਰ ਉਹ ਵੇਸ ਕਿਹੜੇ ਤਾਰ, ਕਿਹੜੇ ਸ਼ੁਭ ਕਰਮ ਕਰੇ ਅਤੇ ਤੈਨੂੰ ਗੁਰੂ ਦਾ ਮਿਲਾਪ ਹੋ ਸਕੇ? ਬਾਬਾ ਫਰੀਦ ਸਾਹਿਬ ਜੀ ਕਹਿੰਦੇ ਹਨ, ਸਾਨੂੰ ਭੁੱਲੇ ਭਟਕਿਆਂ ਨੂੰ ਸਮਝਾਇਆ। ਮਹਾਰਾਜ ਕਹਿੰਦੇ, ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦੇ ਚਰਨਾਂ ਦੇ ਅੰਦਰ ਆਪਣਾ ਆਪਾ ਸਮਰਪਣ ਕਰ, ਦੂਜਾ ਇਸ ਮਨ ਦੇ ਵਿੱਚ ਨਿਮਰਤਾ ਲਿਆ, ਕਿਉਂਕਿ ਨਿਮਰਤਾ ਲਿਆਉਣ ਤੋਂ ਬਿਨਾਂ ਵੀ ਅੰਦਰ ਨਹੀਂ ਜੇ ਟਿਕਣਾ। ਜਿੰਨਾ ਚਿਰ ਤੱਕ ਨਿਮਰਤਾ ਨਹੀਂ ਆਈ, ਉਹਨਾਂ ਚਿਰ ਤੱਕ ਮਨੁੱਖ ਜਿਹੜਾ ਮਰਜ਼ੀ ਕਰਮ ਕਰੇ, ਉਹ ਕਰਮ ਸੱਚ ਜਾਣਿਆ ਅਤੇ ਕੇਵਲ ਔਰ ਕੇਵਲ ਕਰਮ ਕਾਂਡ ਤੱਕ ਹੀ ਸਮਰਪਿਤ ਰਹਿ ਜਾਂਦਾ ਹੈ। ਕਰਮ ਕਾਂਡ ਤੋਂ ਭਾਵ, ਦਾਸ ਇਸ ਗੱਲ ਨੂੰ ਥੋੜ੍ਹਾ ਜਿਹਾ ਵਿਸਥਾਰ ਨਾਲ ਖੋਲ ਦੇਵੇ, ਅਸੀਂ ਗੁਰੂ ਦਰ ਉੱਤੇ ਆਏ, ਆ ਕੇ ਗੁਰੂ ਨੂੰ ਨਮਸਕਾਰ ਕੀਤੀ, ਮੱਥਾ ਟੇਕਿਆ ਔਰ ਗੁਰੂ ਸੰਗਤ ਵਿੱਚ ਬੈਠ ਗਏ। ਆਏ ਹਾਂ, ਮੱਥਾ ਟੇਕਿਆ ਹੈ, ਬੈਠ ਗਏ, ਇਹ ਕਰਮ ਕਾਂਡ ਹੈ। ਅਤੇ ਕਰਮ ਕਾਂਡ ਸੱਚ ਵਿੱਚ ਉਦੋਂ ਕਰਮ ਕਾਂਡ ਹੋ ਜਾਂਦਾ ਹੈ ਜਿਹੜਾ ਅਸੀਂ ਕਰਮ ਤਾਂ ਕਰਦੇ ਹਾਂ, ਪਰ ਕਰਮ ਦੇ ਪਿੱਛੇ ਜਿਹੜਾ ਉਸ ਦਾ ਮਹੱਤਵ ਹੈ, ਜਿਹੜਾ ਕਰਮ ਦੇ ਪਿੱਛੇ ਇੱਕ ਹਜ਼ੂਰ ਨੇ ਸਪਿਰਚੁਐਲਿਟੀ ਭਰੀ ਹੈ, ਜਿਹੜਾ ਗਿਆਨ ਦਿੱਤਾ ਹੈ, ਉਸ ਗਿਆਨ ਦਾ ਪਤਾ ਨਾ ਹੋਵੇ, ਸੱਚ ਵਿੱਚ ਉਹ ਕਰਮ ਕਾਂਡ ਬਣ ਜਾਂਦਾ ਹੈ। ਕੀ ਕੇਵਲ ਗੁਰੂ ਨੂੰ ਮੱਥਾ ਟੇਕਣਾ, ਅਸੀਂ ਕੇਵਲ ਇੱਥੋਂ ਤੱਕ ਸਮਰਪਿਤ ਰਹਿ ਗਏ? ਹਜ਼ੂਰ ਕਹਿੰਦੇ ਨਹੀਂ, ਜਦੋਂ ਗੁਰੂ ਦਰ 'ਤੇ ਆਏ ਹਾਂ, ਫਿਰ ਜੋ ਗੁਰੂ ਨੂੰ ਆਪਣਾ ਆਪਾ ਸਮਰਪਣ ਕਰਕੇ ਮੱਥਾ ਟੇਕਿਆ ਹੈ, ਇੱਕ ਕਰਮ ਕਰ, ਗੁਰੂ ਦੀ ਮੱਤ ਵੀ ਧਾਰਨ ਕਰ। ਤਾਂ ਹੀ ਤਾਂ ਹਜ਼ੂਰ ਨੇ ਗੁਰਬਾਣੀ ਅੰਦਰ ਇਹ ਬਚਨ ਕੀਤਾ, ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਭਾਵੈ। ਇੱਥੇ ਕੇਵਲ ਰਣ ਤੱਤੇ ਵਿੱਚ ਜੂਝ ਕੇ ਆਪਣਾ ਆਪਾ ਸਮਰਪਣ ਕਰਨ ਵਾਲੇ ਨੂੰ ਹੀ ਨਹੀਂ ਕਿਹਾ ਕਿ ਤੂੰ ਉਸ ਦਾ ਵੀ ਆਪਣਾ ਆਪਾ ਸਮਰਪਣ ਕਰਨਾ ਮੁਬਾਰਕ ਹੈ। ਸੂਰਮੇ ਦੀ ਜਿਹੜੀ ਸ਼ਹੀਦੀ ਹੈ ਹਜ਼ੂਰ ਨੇ ਪ੍ਰਵਾਨ ਕੀਤੀ, ਪਰ ਸੱਚ ਜਾਣੋ ਗੁਰਬਾਣੀ ਦੇ ਅੰਦਰ ਹਜ਼ੂਰ ਨੇ ਜਿਹਨੂੰ ਪਰਮਾਤਮਾ ਦੇ ਨਾਮ ਦਾ ਰੰਗ ਲੱਗ ਗਿਆ, ਉਸ ਨੂੰ ਵੀ ਹਜ਼ੂਰ ਨੇ ਸੂਰਮਾ ਹੀ ਕਿਹਾ ਹੈ, ਹਜ਼ੂਰ ਦਾ ਹੀ ਅੰਮ੍ਰਿਤ ਬਚਨ, ਜਾਕੋ ਹਰ ਰੰਗ ਲਾਗੂ ਇਸ ਯੁੱਗ ਮੈਂ ਹੈ, ਸੋ ਕਹੀਅਤ ਹੈ ਸੂਰਾ, ਜਿਹਦੇ ਅੰਦਰ ਪਰਮਾਤਮਾ ਦਾ ਨਾਮ ਦਾ ਰੰਗ ਲੱਗ ਗਿਆ। ਅਤੇ ਹਜ਼ੂਰ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਹਨ, ਸਭ ਤੋਂ ਪਹਿਲਾਂ ਕਰਮ ਕਰ, ਗੁਰੂ ਦਰ ਉੱਤੇ ਆ ਕੇ ਆਪਣਾ ਆਪਾ ਸਮਰਪਣ ਕਰ ਅਤੇ ਇਸ ਮਨ ਦੇ ਵਿੱਚ ਨਿਮਰਤਾ ਲਿਆ। ਅਤੇ ਹਜ਼ੂਰ ਕਹਿੰਦੇ ਹਨ, ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆ ਮੰਤ, ਆਪਣੇ ਅੰਦਰ ਧੀਰਜ ਰੱਖ ਅਤੇ ਜੋ ਗੁਰੂ ਕਹਿੰਦਾ ਹੈ ਉਸ ਨੂੰ ਸਤ ਬਚਨ ਕਹਿ ਕਰਕੇ ਕਮਾ, ਫਿਰ ਸੱਚ ਜਾਣ
ਇਹ ਤ੍ਰੈ ਭੈਣੇ ਵੇਸ ਕਰ ਤਾਂ ਬਸ ਆਵੀ ਕੰਤ, ਇਹਨਾਂ ਤਿੰਨਾਂ ਕਰਮਾਂ ਨੂੰ ਕਮਾ ਅਤੇ ਸੱਚ ਜਾਣ ਤੇਰਾ ਗੁਰੂ ਦੇ ਨਾਲ ਮਿਲਾਪ ਹੋਣਾ ਵੀ ਬਹੁਤ ਹੀ ਅਤ ਲਾਜ਼ਮੀ ਹੋ ਜਾਏਗਾ ਅਤੇ ਗੁਰੂ ਦੀ ਨਜ਼ਰ ਦਾ ਪਾਤਰ ਬਣੇਗਾ। ਕਿਉਂਕਿ ਗੁਰਬਾਣੀ ਨੇ ਇਸ ਗੱਲ ਨੂੰ ਸਪਸ਼ਟ ਕੀਤਾ ਹੈ, ਅਸੀਂ ਕਰਮ ਭਾਵਾਂ ਰੋਜ਼ ਕਰੀਏ, ਜੇ ਆ ਕੇ ਨਿਰਮਲ ਕਰਮ ਕਰਕੇ ਚੰਗੀ ਨੀਅਤ ਧਾਰ ਕੇ ਸੇਵਾ ਸਿਮਰਨ ਨਹੀਂ ਨਾ ਕਰਦੇ ਤਾਂ ਅਸੀਂ ਗੁਰੂ ਦੀ ਨਜ਼ਰ ਦੇ ਪਾਤਰ ਨਹੀਂ ਹੋ ਸਕਦੇ। ਅਤੇ ਮੰਗਰ ਦੇ ਮਹੀਨੇ ਵਿੱਚ ਹਜ਼ੂਰ ਨੇ ਇਸ ਗੱਲ ਨੂੰ ਸਪਸ਼ਟ ਕੀਤਾ ਹੈ, ਉਹਨਾਂ ਉਦਾਹਰਣ ਅਤੇ ਤਾਕੀਦ ਇਹਨਾਂ ਗੱਲਾਂ ਦੀ ਹੀ ਲਈ। ਪਹਿਲੀ ਪਤੀ ਪਰਮੇਸ਼ਵਰ ਦੀ ਉਦਾਹਰਣ ਲੈ ਕੇ ਜੀਵ ਰੂਪੀ ਇਸਤਰੀ ਦੀ ਉਦਾਹਰਣ ਲਈ ਅਤੇ ਕਿਹਾ, ਜਿਵੇਂ ਜੀਵ ਰੂਪੀ ਇਸਤਰੀ ਦਾ ਭਰਤਾ ਪਤੀ ਪਰਮੇਸ਼ਵਰ ਘਰ ਹੋਵੇ ਅਤੇ ਉਸ ਦੇ ਜਿਹੜੇ ਚਿਹਰੇ ਦਾ ਨੂਰ ਉਹ ਝੱਲਿਆ ਨਹੀਂ ਜਾਂਦਾ, ਇਸੇ ਤਰ੍ਹਾਂ ਜਿਹਦੇ ਅੰਦਰ ਨਾਮ ਦਾ ਰੰਗ ਲੱਗ ਜਾਵੇ ਅਤੇ ਹਜ਼ੂਰ ਕਹਿੰਦੇ ਹਨ ਉਸ ਦੇ ਚਿਹਰੇ ਦਾ ਪ੍ਰਤਾਪ ਝੱਲਣਾ ਵੀ ਬਹੁਤ ਮੁਸ਼ਕਲ ਹੈ। ਅਤੇ ਹਜ਼ੂਰ ਨੇ ਅੱਜ ਦੇ ਜਿਹੜੇ ਸੰਗਰਾਂਦ ਦੇ ਦਿਹਾੜੇ ਅੰਮ੍ਰਿਤ ਬਚਨ ਸਾਨੂੰ ਮੱਘਰ ਦੇ ਮਹੀਨੇ ਵਿੱਚ, ਅਸੀਂ ਆਮ ਤੌਰ 'ਤੇ ਪਿੰਡਾਂ ਵਿੱਚ ਮੱਘਰ ਕਹਿੰਦੇ ਹਾਂ, ਪਰ ਹਜ਼ੂਰ ਨੇ ਇੱਥੇ ਜਿਹੜਾ ਸ਼ਬਦ ਵਰਤਿਆ ਹੈ ਉਹ ਹੈ ਮੰਘਿਰ। ਮੰਘਿਰ ਮਾਹੇ ਸੁਹੰਦੀਆਂ ਹਰ ਪੇਰ ਸੰਗ ਬੈਠੜੀ ਆਹ, ਤਿੰਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀ ਆਹ। ਜਿਨ੍ਹਾਂ ਦੇ ਅੰਦਰ ਹਜ਼ੂਰ ਕਹਿਣ ਲੱਗੇ ਉਸ ਪਤੀ ਪਰਮੇਸ਼ਵਰ ਦੇ ਨਾਮ ਦਾ ਰੰਗ ਲੱਗ ਗਿਆ, ਉਹਨਾਂ ਦੀ ਸ਼ੋਭਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹਨਾਂ ਦੀ ਸ਼ੋਭਾ ਨੂੰ ਦੱਸਿਆ ਵੀ ਨਹੀਂ ਜਾ ਸਕਦਾ, ਅਲਫਾਜ਼ ਖਤਮ ਹੋ ਜਾਂਦੇ ਹਨ। ਉੱਥੇ ਕੇਵਲ ਤਾਂ ਕੇਵਲ ਇੱਕੋ ਸ਼ਬਦ ਹੈ, ਦੇਖਾ ਹੀ ਪ੍ਰਵਾਨ। ਜਿਸ ਮਨੁੱਖ ਨੇ ਉਸ ਚੀਜ਼ ਨੂੰ ਜਾਣ ਲਿਆ ਕਿ ਇਸ ਦੇ ਅੰਦਰ ਪਰਮਾਤਮਾ ਦਾ ਨਾਮ ਦਾ ਰੰਗ ਲੱਗਾ ਹੈ, ਪਰ ਲੱਗਾ ਹਜ਼ੂਰ ਨੇ ਗੁਰਬਾਣੀ 'ਚ ਕਿਹਾ ਚੰਗੀ ਨੀਅਤ ਮਨ ਨਿਮਰਤਾ 'ਚ ਹੋਵੇ, ਧਿਆਨ ਔਰ ਸੁਰਤ ਗੁਰੂ ਚਰਨਾਂ ਅੰਦਰ ਹੋਵੇ ਅਤੇ ਗੁਰੂ ਚਰਨਾਂ ਦੇ ਵਿੱਚ ਲੈ ਕਰਕੇ ਇੰਨੇ ਕਰਮ ਕਰਕੇ ਗੁਰੂ ਦੀ ਨਜ਼ਰ ਦਾ ਪਾਤਰ ਬਣੇ ਅਤੇ ਇੱਕੋ ਹੋਰ ਕਰਮ ਕਰ ਇਹਨਾਂ ਦੇ ਨਾਲ। ਮਹਾਰਾਜ ਕਹਿੰਦੇ ਹਨ ਜੇ ਗੁਰੂ ਦੀ ਨਜ਼ਰ ਚਾਹੁੰਦਾ ਹੈ ਤਾਂ ਤਿੰਨ ਭੱਬੇ ਮੈਂ ਤੈਨੂੰ ਦੱਸਣਾ ਵਾਂ, ਇਹਨਾਂ ਤਿੰਨ ਭੱਬਿਆਂ ਦਾ ਖਿਆਲ ਰੱਖੀ। ਸਭ ਤੋਂ ਪਹਿਲਾ ਭੱਬਾ ਹੈ ਜਿਹੜਾ ਕੋਈ ਤੇਰੇ ਉੱਤੇ ਅੱਤਿਆਚਾਰ ਵੀ ਕਰਦਾ ਹੈ ਸਰੀਰਕ ਤੌਰ 'ਤੇ, ਅਤੇ ਤੂੰ ਉਸ ਨੂੰ ਖਿਮਾ ਕਰਕੇ ਭੁੱਲਣ ਦੀ ਜਾਚ ਸਿੱਖ। ਜੋ ਗੁਰੂ ਦਾ ਹੁਕਮ ਵਰਤਦਾ ਹੈ ਉਸ ਨੂੰ ਭਲਾ ਕਰਕੇ ਮੰਨ, ਇੱਥੋਂ ਤੱਕ ਜਿਹੜਾ ਗੁਰੂ ਕਹਿੰਦਾ ਹੈ ਅਤੇ ਉਸ ਭਲੇ ਦੇ ਵਿੱਚ ਹੀ ਆਪਣਾ ਆਪਾ ਸਮਰਪਣ ਕਰਕੇ ਕਹਿ, ਜੋ ਗੁਰੂ ਨੇ ਮੇਰੇ ਉੱਤੇ ਕੀਤਾ, ਜੋ ਗੁਰੂ ਨੇ ਮੈਨੂੰ ਪਰਮਾਤਮਾ ਦਾ ਰੰਗ ਲਾ ਕੇ ਮੇਰੀ ਪ੍ਰੀਖਿਆ ਲਈ। ਕਿਉਂਕਿ ਅਸੀਂ ਆਮ ਤੌਰ 'ਤੇ ਡੋਲ ਜਾਂਦੇ ਹਾਂ ਜਦੋਂ ਅਸੀਂ ਸੇਵਾ ਸਿਮਰਨ ਕਰਦੇ ਹਾਂ, ਅਤੇ ਫਿਰ ਜਿਹੇ ਕਿਤੇ ਕੀਤੇ ਹੋਏ ਪਹਿਲੇ ਕਰਮਾਂ ਕਰਕੇ ਸਾਡੇ ਉੱਤੇ ਦੁੱਖ ਆਉਣ ਬਣੇ, ਅਤੇ ਮਨ ਦੇ ਵਿੱਚ ਇੱਕੋ ਪ੍ਰਸ਼ਨ ਉੱਠਦਾ ਹੈ, ਭਾਈ ਬਾਣੀ ਵੀ ਪੜ੍ਹਨ ਰਹੇ ਹਾਂ ਅਤੇ ਸੇਵਾ ਸਿਮਰਨ ਵੀ ਕਰ ਰਹੇ ਹਾਂ, ਇਹਨਾਂ ਕੁਝ ਕਰਨ ਦੇ ਨਾਲ ਜੇ ਫਿਰ ਦੁੱਖ ਨੇ ਆਉਣਾ ਹੈ ਅਤੇ ਬਾਣੀ ਪੜ੍ਹਨ ਦਾ ਕੀ ਅਰਥ। ਅਤੇ ਦਾਸ ਕਈ ਵਾਰ ਬੇਨਤੀ ਕਰਦਾ ਹੁੰਦਾ ਹੈ, ਭਾਈ ਜੇ ਅਸੀਂ ਗੁਰ ਇਤਿਹਾਸ ਤੋਂ ਲੈ ਕੇ ਗੁਰਸਿੱਖਾਂ ਦੇ ਜੀਵਨ ਪੜ੍ਹੀਏ ਅੱਜ ਤੱਕ, ਅਤੇ ਉਹਨਾਂ ਹੀ ਗੁਰਸਿੱਖਾਂ ਦਾ ਗੁਰੂਆਂ ਦਾ ਭਗਤਾਂ ਦਾ ਜੀਵਨ ਮਿਲੇਗਾ ਜਿਨ੍ਹਾਂ ਨੇ ਨਾਮ ਜਪਿਆ ਅਤੇ ਸਰੀਰ ਦੇ ਉੱਤੇ ਅਤ ਕਸ਼ਟ ਝੱਲੇ, ਅਤੇ ਉਹਨਾਂ ਨੂੰ ਅਸੀਂ ਅਰਦਾਸ ਰੂਪ ਵਿੱਚ ਵੀ ਯਾਦ ਕਰਦੇ ਹਾਂ। ਇਹ ਉਸ ਨਾਮ ਦੀ ਵਡਿਆਈ ਹੈ। ਇਹ ਕਿਤੇ ਵੀ ਨਹੀਂ ਲਿਖਿਆ ਵੀ ਜੇ ਤੂੰ ਨਾਮ ਜਪੇਗਾ ਤਾਂ ਤੇਰੇ ਉੱਤੇ ਦੁੱਖ ਨਹੀਂ ਆਉਣਾ, ਜੇ ਤੂੰ ਸੇਵਾ ਸਿਮਰਨ ਕਰੇਗਾ ਤਾਂ ਤੈਨੂੰ ਕੋਈ ਰੋਗ ਨਹੀਂ ਆਉਣਾ, ਸਭ ਕੁਝ ਆਵੇਗਾ ਕੀਤੇ ਹੋਏ ਕਰਮਾਂ ਕਰਕੇ। ਪਰ ਇੱਕ ਗੱਲ ਚੇਤਾ ਰੱਖੀ, ਜਦੋਂ ਤੂੰ ਸੇਵਾ ਔਰ ਸਿਮਰਨ ਕਰੇਗਾ ਗੁਰੂ ਉਸ ਦੁੱਖ ਦਾ ਜਿਹੜਾ ਸਰੀਰ ਉੱਤੇ ਆਇਆ ਹੈ ਉਸ ਨੂੰ ਮੰਨਣ ਦਾ ਬਲ ਬਖਸ਼ਿਸ਼ ਕਰੇਗਾ, ਗੁਰੂ ਤਾਕਤ ਬਖਸ਼ਿਸ਼ ਕਰੇਗਾ। ਅਤੇ ਅੱਜ ਹਜ਼ੂਰ ਕਹਿੰਦੇ ਹਨ ਜਿਨ੍ਹਾਂ ਨੂੰ ਪਰਮਾਤਮਾ ਦੇ ਨਾਮ ਦਾ ਰੰਗ ਲੱਗਾ ਸੱਚ ਜਾਣੋ ਉਹਨਾਂ ਦੇ ਚਿਹਰੇ ਦਾ ਜਿਹੜਾ ਨੂਰ ਹੈ ਉਹ ਝੱਲਿਆ ਨਹੀਂ ਜਾਂਦਾ, ਅਤੇ ਉਹਨਾਂ ਦੀ ਜਿਹੜੀ ਸੋਭਤ ਕਰਦਾ ਹੈ ਜਿਹੜਾ ਉਹਨਾਂ ਦੀ ਸਿਫਤ ਕਰਦਾ ਹੈ ਹਜ਼ੂਰ, ਉਹਨਾਂ ਦੇ ਉੱਤੇ ਵੀ ਪਰਮਾਤਮਾ ਆਪਣੇ ਨਾਮ ਦਾ ਰੰਗ ਆਪਣੇ ਨਾਮ ਦੀ ਬਖਸ਼ਿਸ਼ ਕਰ ਦਿੰਦਾ ਹੈ। ਹਜ਼ੂਰ ਧੰਨ ਗੁਰੂ ਅਰਜਨ ਸਾਹਿਬ ਦਤਾਰ ਪਿਤਾ ਜੀ ਰਹਿਮਤ ਕਰਦੇ ਹਨ, ਮੰਘਿਰ ਮਾਹੇ ਸੁਹੰਦੀਆ ਹਰ ਪੇਰ ਸੰਗ ਬੈਠੜੀ ਆਹ, ਤਿੰਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀ ਆਹ। ਉਹਨਾਂ ਨੇ ਕਰਮ ਕੀ ਕੀਤਾ ਹੈ, ਤਨ ਮਨ ਮੌਲਿਆ ਰਾਮ ਸਿਓ ਸੰਗ ਸਾਧ ਸਹੇਲੜੀਆਂ, ਜਿਨ੍ਹਾਂ ਨੇ ਆਪਣਾ ਤਨ ਔਰ ਆਪਣਾ ਮਨ ਗੁਰੂ ਨੂੰ ਸਮਰਪਣ ਕਰਕੇ ਗੁਰੂ ਕੇ ਹੀ ਹੁਕਮ ਦੇ ਅੰਦਰ ਨਾਮ ਜਪਿਆ ਹੈ,
सेवा और सिमरन कीता है ते सच जानो उन्हां ही परमात्मा दे दर तो खुशी लई है ते साध जिन्हां ते बाहरी से रहन इकेलड़िया ते हजूर अगे रहमत करदे हन। फिर जिहड़े हंकार दे भरे ने जिहड़े कहण वी इधर ना जाओ केवल और केवल घर बैठ के ही सब कुछ मिल जाना है ते हजूर कहण लगे इउं गल नहीं बन्नी क्योंकि घर बैठे असीं आम तौर ते वेखदे हाँ मनुख जिहड़ा भी कर्म करे। दास ने जिहड़ी आरंभता वेले बेनती कीती सी कि हजूर ने जिहड़ी रहमत अज वरताई है वह है मंगर दे महीने दे विच जिन्हां ने पति परमेश्वर जाण करके गुरु नूं ध्याया उन्हां ने गुरु की खुशी लई और गुरु की नज़र दे पात्र बने ते अज जिहड़े इन्हां तों वांझे रह गए हजूर अगे उन्हां दा जिक्र करदे ने वह हंकार दे भरे हन ते हंकार तों भरिया होया परथाए भगत रविदास जी ने अमृत गुरबाणी दे अंदर पंज उदाहरणां लईआं ते उन्हां पंजां उदाहरणां दा जिहड़ा उन्हां दा एक एक गुण है ते हजूर ने सानू समझाउणा कीता उन्हां दा जिहड़ा गुण है सानू समझाया ये गुण उन्हां दा औगण रूप बन गया ते जदों औगण रूप बनिया ते उन्हां नूं अपनी जान तों हथ धोणे पै गए ते वह बचन किहड़ा हजूर कहिंदे हन सब तों पहली उदाहरण लई मृग दी। मृग तों भाव है हिरण। हिरण दे अंदर सब तो वड्डा जिहड़ा उसका गुण है वह नाद ने जिथे भी शब्द का नाद वजदा है घंटे हेड़े का घंटे हेड़े तो भाव है घड़े दे उत्ते रबड़ चाड़ के उस दे विच एक सुराख करके मोर दे पंख नू अंदर बाहर कीता जावे फिर उस दे विचों जिहड़ा नाद पैदा हुंदा है उस नू घंटे हेड़े का नाद आखदे हन। ते भगत रविदास जी कहिंदे हन मृग नू जिहड़ा उसका गुण है वह है सुनन दा जदों घंटे हेड़े दा नाद वजदा है ते जदों हिरण दा शिकार करन जांदा है वह घंटे हेड़े दा नाद वजाउंदा है। हिरण घंटे हेड़े दा नाद सुनदा होया इन्ना कु उस दे विच खतत हो जांदा है यह भुल जांदा है कि कोई मेरा शिकार करन आया है ते जिस वेले शिकारी दे नेड़े जांदा है शिकारी दे तीर नाल विन्निया होया अपना आपा गवा गया। दूसरी उदाहरण भगत रविदास जी ने लई ਉਹ ਹੈ ਮੀਣ। ਮੀਣ ਤੋਂ ਭਾਵ ਹੈ ਮੱਛੀ। ਮੱਛੀ ਦਾ ਇੱਕ ਗੁਣ ਹੈ ਕਿ ਉਸ ਨੂੰ ਜੀਭ ਦਾ ਰਸ ਬੜਾ ਹੈ ਪਰ ਹਜ਼ੂਰ ਨੇ ਸਮਝਾਇਆ ਇਹ ਉਸਦਾ ਔਗਣ ਬਣ ਗਿਆ। ਜਿਸ ਵੇਲੇ ਮਛੁਆਰਾ ਉਸ ਨੂੰ ਫੜਦਾ ਹੈ ਇੱਕ ਮਾਸ ਦਾ ਟੁਕੜਾ ਪਾਣੀ ਦੇ ਵਿੱਚ ਸੱਟਿਆ ਮੱਛੀ ਉਸ ਮਾਸ ਦੇ ਟੁਕੜੇ ਨੂੰ ਪਕੜਦੀ ਹੈ ਇਹ ਪਤਾ ਹੈ ਜੇ ਮੈਂ ਛੱਡ ਦਿਆਂ ਤਾਂ ਮੇਰੀ ਜਾਨ ਬਚ ਸਕਦੀ ਹੈ ਪਰ ਰਸ ਦੇ ਵਿੱਚ ਜੀਭ ਦੇ ਰਸ ਵਿੱਚ ਹੀ ਇੰਨੀ ਕੁ ਖਚਤ ਹੋਈ ਇਹ ਭੁੱਲ ਗਈ ਔਰ ਅੰਤ ਜਿਹੜੀ ਆਪ ਜੀਭ ਦਾ ਰਸ ਮਾਣਦੀ ਸੀ ਉਹ ਕਿਸੇ ਦੇ ਜੀਭ ਦਾ ਰਸ ਦਾ ਸਵਾਦ ਬਣ ਗਈ। ਉਸ ਦਾ ਇੱਕ ਜਿਹੜਾ ਗੁਣ ਔਗਣ ਬਣਿਆ ਅਤੇ ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। ਅਤੇ ਅੱਗੇ ਉਦਾਹਰਣ ਲਈ ਮ੍ਰਿਗ ਮੀਨ ਭਰਿੰਗ। ਭਰਿੰਗ ਤੋਂ ਭਾਵ ਹੈ ਭੌਰਾ। ਜਿਵੇਂ ਭੌਰਾ ਇੱਕ ਕਮਲ ਰਸ ਦੀ ਸੁਗੰਧੀ ਨੂੰ ਮਾਣਦਾ ਹੈ ਹੁਣ ਰਸ ਦੀ ਸੁਗੰਧੀ ਨੂੰ ਮਾਨਣਾ ਨਾਸਕਾ ਦਾ ਗੁਣ ਹੈ। ਇਹ ਆਇਆ ਕਵਲ ਫੁੱਲ ਉੱਪਰ ਬੈਠਾ ਅਤੇ ਬਹਿ ਕਰਕੇ ਸੁਗੰਧੀ ਦੇ ਵਿੱਚ ਇਤਨਾ ਕੁ ਖਚਤ ਹੋਇਆ ਆਪਣਾ ਆਪਾ ਵਿਸਾਰ ਕੇ ਉੱਥੇ ਹੀ ਬੈਠਾ ਰਿਹਾ ਰਸ ਮਾਨਣ। ਸ਼ਾਮ ਹੋਈ ਪੌਂਖੜੀਆਂ ਬੰਦ ਹੋਈਆਂ ਜਦੋਂ ਸਵੇਰ ਦੂਜੀ ਚੜ੍ਹਦੀ ਹੈ ਅਤੇ ਫਿਰ ਕਮਲ ਫੁੱਲ ਦਾ ਪ੍ਰਕਾਸ਼ ਹੋਇਆ ਹੈ ਅਤੇ ਸੱਚ ਜਾਣਿਆ ਜੇ ਵਿੱਚੋਂ ਉਸ ਭਰਿੰਗ ਨੇ ਉਸ ਭੌਰੇ ਨੇ ਵੀ ਆਪਣੀ ਜਾਨ ਗਵਾ ਦਿੱਤੀ। ਇਹ ਉਸਦਾ ਇੱਕ ਗੁਣ ਔਗਣ ਬਣਿਆ ਅਤੇ ਉਸ ਨੂੰ ਆਪਣਾ ਆਪਾ ਆਪਣਾ ਗਵਾ ਦੇਣਾ ਪਿਆ। ਅਤੇ ਅੱਗੇ ਹਜ਼ੂਰ ਨੇ ਉਦਾਹਰਨ ਲਈ ਪਤੰਗੇ ਦੀ। ਅਸੀਂ ਪਿੰਡਾਂ ਵਿੱਚ ਵੇਖਦੇ ਹਾਂ ਇਹਨਾਂ ਦਿਨਾਂ ਦੇ ਵਿੱਚ ਲਾਈਟ ਦੇ ਆਲੇ ਦੁਆਲੇ ਭੰਪੜ ਗੇੜੇ ਕੱਢਦੇ ਹਨ ਅਤੇ ਉਸ ਦਾ ਇੱਕ ਗੁਣ ਹੈ ਉਹ ਰੋਸ਼ਨੀ ਦੇ ਵੱਲ ਖਿੱਚਿਆ ਜਾਂਦਾ ਹੈ ਇਹਨਾਂ ਨੇਤਰਾਂ ਦੇ ਨਾਲ। ਅਤੇ ਜਦੋਂ ਗੁਰਬਾਣੀ ਨੂੰ ਪੜ੍ਹੀਏ ਦਤਾਰ ਪਿਤਾ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਅੰਦਰ ਸਪਸ਼ਟ ਤੌਰ 'ਤੇ ਕਿਹਾ ਜੇ ਤੈਨੂੰ ਇਹ ਨੇਤਰ ਮਿਲੇ ਹਨ ਇਹ ਨੇਤਰੋਂ ਮੇਰਿਓ ਹਰ ਤੁਮੈਂ ਜੋ ਧਰੀ ਹਰ ਬਿਨ ਅਵਰ ਨਾ ਦੇਖੋ ਕੋਈ। ਜੇ ਇਹਨਾਂ ਨੇਤਰਾਂ ਦੇ ਵਿੱਚ ਪ੍ਰਕਾਸ਼ ਹੈ ਤੇ ਕੇਵਲ ਔਰ ਕੇਵਲ ਦਤਾਰ ਪਿਤਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰ। ਕੇਵਲ ਤਾਂ ਕੇਵਲ ਇਹੀ ਤੱਕ ਕਿ ਜੇ ਕੋਈ ਮੇਰਾ ਹੈ ਸੰਸਾਰ ਦੇ ਅੰਦਰ ਜਿਸ ਨੇ ਅੰਤ ਤੱਕ ਸਾਥ ਦੇਣਾ ਹੈ ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦਤਾਰ ਪਿਤਾ ਜੀ ਹਨ ਉਹਨਾਂ ਦੇ ਦਰਸ਼ਨ ਕਰ। ਜੇ ਇਹਨਾਂ ਨੇਤਰਾਂ ਦੇ ਨਾਲ ਤੈਨੂੰ ਇਹ ਨੇਤਰਾਂ ਦੀ ਸਰੋਤ ਮਿਲੀ ਹੈ ਸੁਣਨ ਵਾਸਤੇ
ਤੇ ਇੱਕ ਕਰਮ ਕਰ, ਇਸ ਨੂੰ ਨਿੰਦਿਆ ਵਿੱਚ ਨਾ ਗਵਾ ਦੇਈਂ, ਇਸ ਨੂੰ ਚੁਗਲੀ ਦੇ ਵਿੱਚ ਨਾ ਗਵਾ ਦੇਈਂ। ਜੇ ਇਹ ਤੈਨੂੰ ਨੇਤਰ ਮਿਲੇ ਹਨ, ਇਹ ਸ਼ਰਵਣੋ ਮੇਰਿਓ, ਸੱਚ ਹੈ ਸੁਣਨੇ ਨੋ ਪਠਾਏ, ਸੱਚ ਹੈ ਸੁਣਨੇ ਨੋ ਪਠਾਏ, ਸਰੀਰ ਲਾਏ ਸੁਣੋ ਸਤਬਾਣੀ। ਇਹਦੇ ਨਾਲ ਉਸ ਅਕਾਲ ਪੁਰਖ ਦੀ ਬਾਣੀ ਦਾ ਕੀਰਤਨ ਸਰਵਣ ਕਰ, ਕਥਾ ਸਰਵਣ ਕਰ। ਜਿਹੜਾ ਗੁਰਮਤਿ ਦੇ ਪ੍ਰਚਾਰ ਦੇ ਚਾਰ ਸਾਧਨ ਮੁੱਖ ਦੱਸੇ ਗਏ ਹਨ, ਉਹਨਾਂ ਨੂੰ ਸਰਵਣ ਕਰ, ਤਾਂ ਜੋ ਤੇਰੀਆਂ ਘੜੀਆਂ ਕੀਮਤੀ ਲੇਖੇ ਵਿੱਚ ਲੱਗ ਜਾਣ। ਅਤੇ ਭਗਤ ਰਵਿਦਾਸ ਜੀ ਕਹਿੰਦੇ ਹਨ, ਇਹਨਾਂ ਦੇ ਵਿੱਚ ਇੱਕ ਇੱਕ ਗੁਣ ਸੀ, ਔਗਣ ਬਣਿਆ ਅਤੇ ਇਹਨਾਂ ਆਪਣਾ ਆਪਾ ਗਵਾ ਦਿੱਤਾ। ਭਲਿਆ ਤੇਰੇ ਅੰਦਰ ਪੰਜ ਗੁਣ ਹਨ। ਅਤੇ ਭਗਤ ਰਵਿਦਾਸ ਜੀ ਨੇ ਕਿਹਾ, ਮ੍ਰਿਗ, ਮੀਨ, ਭ੍ਰਿੰਗ, ਪਤੰਗ, ਕੁੰਚਰ, ਕੁੰਚਰ ਤੋਂ ਭਾਵ ਹੈ ਹਾਥੀ। ਹਾਥੀ ਦੇ ਅੰਦਰ ਕਾਮ ਵਾਸ਼ਨਾ ਇਤਨੀ ਕੁ ਤੇਜ਼ ਹੋਈ, ਪ੍ਰਬਲ ਹੋਈ, ਅਤੇ ਜਿਸ ਵੇਲੇ ਇਸ ਨੂੰ ਮਹਾਵਤ ਨੇ ਗੁਲਾਮ ਬਣਾਇਆ ਨਾ, ਉਸ ਨੇ ਇੱਕ ਹਥਨੀ ਦਾ ਢਾਂਚਾ ਤਿਆਰ ਕਰ ਦਿੱਤਾ। ਅਤੇ ਢਾਂਚਾ ਤਿਆਰ ਕਰਕੇ ਇੱਕ ਖੱਡੇ ਦੇ ਉੱਪਰ ਘਾਹ ਖਿਲਾਰ ਕੇ, ਲੱਕੜਾਂ ਧਰ ਕੇ ਇੱਕ ਮਾਹੌਲ ਬਣਾ ਦਿੱਤਾ। ਇਹ ਕਾਮ ਵਸ ਹੋਇਆ, ਭੱਜਿਆ ਆਇਆ, ਅਤੇ ਜਿਹੜਾ ਸਰੀਰ ਕਰਕੇ ਬਲਵਾਨ ਸੀ, ਜਿਹੜਾ ਸਰੀਰ ਕਰਕੇ ਕਿਸੇ ਦੀ ਧੌਂਸ ਨਹੀਂ ਜਰ ਸਕਦਾ, ਇਹ ਵੀ ਇੱਕ ਔਗਣ ਦੇ ਕਾਰਨ ਮਹਾਵਤ ਦੀ ਸਾਰੀ ਜ਼ਿੰਦਗੀ ਗੁਲਾਮੀ ਕਰਦਾ ਹੈ। ਭਗਤ ਰਵਿਦਾਸ ਜੀ ਕਹਿਣ ਲੱਗੇ, ਇਹਨਾਂ ਪੰਜਾਂ ਦੇ ਅੰਦਰ ਇੱਕ ਇੱਕ ਇਹਨਾਂ ਦਾ ਗੁਣ ਸੀ, ਉਹ ਔਗਣ ਹੋਇਆ, ਅਤੇ ਕਈਆਂ ਨੂੰ ਜਾਨ ਗਵਾ ਦੇਣੀ ਪਈ, ਕਈਆਂ ਸਾਰੀ ਜ਼ਿੰਦਗੀ ਗੁਲਾਮੀ ਵਿੱਚ ਕੱਟ ਦਿੱਤੀ। ਤੇਰੇ ਅੰਦਰ ਪੰਜ ਵਿਕਾਰ ਹਨ, ਤੇਰਾ ਭਲਾ ਕਿੱਥੇ ਹੋਵੇਗਾ? ਅਤੇ ਭਗਤ ਰਵਿਦਾਸ ਜੀ ਨੇ ਸਪਸ਼ਟ ਕਿਹਾ, ਮ੍ਰਿਗ, ਮੀਨ, ਭ੍ਰਿੰਗ, ਪਤੰਗ, ਕੁੰਚਰ, ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮੈ, ਤਾਕੀ ਕੇ ਤੱਕ ਆਸ, ਤੂੰ ਕਿੱਥੋਂ ਆਸ ਰੱਖਦਾ ਹੈ? ਅਤੇ ਗੁਰਬਾਣੀ ਦੇ ਵਿੱਚੋਂ ਹੋਰ ਇਸ ਗੱਲ ਨੂੰ ਸਪਸ਼ਟ ਕਰੀਏ, ਅਤੇ ਹਜ਼ੂਰ ਕਹਿੰਦੇ ਹਨ, ਇਸ ਦੇਹੀ ਅੰਦਰ ਪੰਚ ਚੋਰ ਵਸਹੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ, ਅੰਮ੍ਰਿਤ ਲੂਟਹੇ, ਮਨਮੁੱਖ ਨਹੀਂ ਬੂਝਹੇ, ਕੋਈ ਨਾ ਸੁਣੇ ਪੁਕਾਰਾ। ਸੱਚ ਇਹ ਹੈ, ਜੇ ਕਿਤੇ ਸਿੱਖ ਆ ਕੇ ਗੁਰੂ ਦੀ ਸੰਗਤ ਕਰਕੇ ਚੰਗੀ ਨੀਅਤ ਧਾਰਨ ਨਹੀਂ ਕਰਦਾ, ਅਤੇ ਗੁਰੂ ਦੇ ਦੱਸੇ ਦਰਸਾਏ ਹੋਏ ਮਾਰਗ ਉੱਪਰ ਚੱਲ ਕੇ ਨਿੰਦਿਆ ਦਾ ਤਿਆਗ ਨਹੀਂ ਕਰਦਾ, ਚੁਗਲੀ ਦਾ ਤਿਆਗ ਨਹੀਂ ਕਰਦਾ, ਅਤੇ ਹਜ਼ੂਰ ਦਤਾਰ ਪਿਤਾ ਅੱਜ ਰਹਿਮਤ ਕਰਦੇ ਹਨ, ਉਹ ਸਾਰੀ ਜ਼ਿੰਦਗੀ ਇਹਨਾਂ ਔਗਣਾਂ ਦੇ ਵਿੱਚ ਖੁਆਰ ਹੋਇਆ ਹੀ ਗਵਾ ਦਿੰਦਾ ਹੈ। ਅਤੇ ਹਜ਼ੂਰ ਨੇ ਕਿਹਾ, ਤਿੰਨ ਦੁੱਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆ, ਉਹਨਾਂ ਦੇ ਦੁੱਖ ਖਤਮ ਨਹੀਂ ਹੁੰਦੇ, ਅਤੇ ਜਿਨ੍ਹਾਂ ਆ ਕੇ ਕਦੀ ਨਾਮ ਹੀ ਨਹੀਂ ਜਪਿਆ, ਅਤੇ ਗੁਰਬਾਣੀ ਵਿੱਚ ਬੇਅੰਤ ਉਦਾਹਰਨਾਂ ਹਨ, ਜਿਨ੍ਹਾਂ ਨਾਮ ਨਹੀਂ ਜਪਿਆ, ਅੰਤ ਨੂੰ ਜਮਾਂ ਦੇ ਨਾਲ ਉਹਨਾਂ ਦਾ ਵਾਹ ਵੀ ਪੈਂਦਾ ਹੈ। ਹਜ਼ੂਰ ਨੇ ਜਦੋਂ ਮੌਲਾਨਾ ਕੁਤਬਦੀਨ ਨੂੰ ਉਪਦੇਸ਼ ਕੀਤਾ ਨਾ, ਅਤੇ ਤਿਲੰਗ ਰਾਗ ਦਾ ਅਸੀਂ ਅੰਮ੍ਰਿਤ ਬਚਨ ਪੜ੍ਹਦੇ ਹਾਂ, ਹਜ਼ੂਰ ਨੇ ਕਿਹਾ, ਜਿਸ ਵੇਲੇ ਮਹਿਤਾ ਕਲਿਆਣ ਦਾਸ ਹਜ਼ੂਰ ਦੇ ਪਿਤਾ ਜੀ ਉਹਨਾਂ ਨੇ ਮੌਲਾਨਾ ਜੀ ਪਾਸ ਪੜ੍ਹਨ ਵਾਸਤੇ ਭੇਜਿਆ, ਅਤੇ ਹਜ਼ੂਰ ਨੇ ਅੱਗੋਂ, ਕਿਉਂਕਿ ਅੱਜ ਆਮ ਤੌਰ 'ਤੇ ਵੇਖਦੇ ਹਾਂ, ਸੁਣਨ ਵਿੱਚ ਵੀ ਆਉਂਦਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਤਾਰ ਪਿਤਾ ਕੇਵਲ ਇੱਕ ਆਮ ਇਨਸਾਨ ਸਨ, ਜਿਹਨੂੰ ਗੁਰਬਾਣੀ ਨੇ ਇਸ ਗੱਲ ਨੇ ਕਿਹਾ ਹੋਵੇ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮ ਸਰ, ਜਿਹਨੂੰ ਬ੍ਰਹਮ ਦੇ ਪਰਥਾਏ ਭੱਟਾਂ ਨੇ ਕਹਿ ਦਿੱਤਾ, ਉਹਨਾਂ ਦੀ ਵਡਿਆਈ ਨੂੰ, ਉਹਨਾਂ ਦੀ ਉਸਤਤ ਨੂੰ ਇੱਕ ਜੀਵ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮ ਸਰ, ਏਕ ਜੀਹ ਕਿਆ ਬਖਾਨੈ, ਹਾਂ ਕੇ ਬਲ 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 ਸਦ ਬਲਿਹਾਰ, ਉਹਨਾਂ ਤੋਂ ਬਲਿਹਾਰੇ ਜਾਏ ਜਾ ਸਕਦਾ ਹੈ। ਅਤੇ ਗੁਰਬਾਣੀ ਦੇ ਅੰਦਰ ਇਸ ਗੱਲ ਨੂੰ ਹਜ਼ੂਰ ਨੇ ਸਪਸ਼ਟ ਕੀਤਾ, ਜਿਹੜੇ ਪਰਮਾਤਮਾ ਦੇ ਨਾਮ ਤੋਂ ਵਾਂਝੇ ਰਹਿ ਗਏ, ਸੱਚ ਜਾਣਿਆ ਜੇ ਉਹਨਾਂ ਆਪਣਾ ਸਾਰਾ ਜੀਵਨ ਹੈ ਉਹ ਖੁਆਰੀ ਵਿੱਚ ਹੀ ਗੁਜ਼ਾਰ ਦਿੱਤਾ। ਅਤੇ ਹਜ਼ੂਰ ਨੇ ਕਿਹਾ, ਸਾਧ ਜਨਾਤੇ ਬਾਹਰੀ ਸੇ ਰਹਿਣ ਇਕੇਲੜੀਆਂ, ਉਹ ਨਾ ਤਾਂ ਗੁਰੂ ਦੀ ਸੰਗਤ ਕਰਦੇ ਹਨ, ਨਾ ਹੀ ਨਾਮ ਜਪਦੇ ਹਨ, ਜੇ ਕੋਈ ਜਪਦਾ ਹੈ ਤਾਂ ਉਹਨਾਂ ਅੜਿੱਕਾ ਵੀ ਪਾਉਣਾ ਹੁੰਦਾ ਹੈ, ਇਹ ਕਿਹੜੇ ਕਰਮ ਕਾਂਡ ਵਿੱਚ ਪੈ ਗਿਆ। ਅਸਲ ਗੱਲ ਤਾਂ ਇਹ ਹੁੰਦੀ ਹੈ ਕਿ ਕਦੀ ਆਪ ਕਮਾ ਕੇ ਨਹੀਂ ਵੇਖਿਆ ਹੁੰਦਾ, ਕਦੀ ਆਪ ਗੁਰੂ ਦੇ ਦਰਸਾਏ ਮਾਰਗ 'ਤੇ ਨਹੀਂ ਚੱਲੇ ਹੁੰਦੇ। ਜੇ ਕਿਤੇ ਗੁਰਬਾਣੀ ਦੇ ਵਿੱਚ ਨਾਮ ਜਪਣ ਵਾਲਿਆਂ ਦੀ ਗੱਲ ਨਾ ਹੁੰਦੀ, ਤਾਂ ਹਜ਼ੂਰ ਨੇ ਜਿਹੜੇ ਇੰਨੇ ਅੰਮ੍ਰਿਤ ਬਚਨ ਨਾਮ ਦੇ ਪ੍ਰਥਾਏ ਉਚਾਰਨ ਕੀਤੇ, ਫਿਰ ਅਸੀਂ ਅਰਦਾਸ ਦੇ ਵਿੱਚ ਇਸ ਗੱਲ ਨੂੰ ਕਿਉਂ ਕਹਿੰਦੇ ਹਾਂ ਕਿ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚੇਤਾਵੈ। ਇਹਦਾ ਮਤਲਬ ਅਰਦਾਸ ਵਿੱਚ ਵੀ ਇਸ ਗੱਲ ਦਾ ਜ਼ਿਕਰ ਹੈ, ਅਤੇ ਗੁਰਬਾਣੀ ਇਸ ਗੱਲ ਦੀ ਤਾਕੀਦ ਕਰਦੀ ਹੈ
फिर मन दे विच शंका नहीं लैके आना कि ये नाम जपन की ताकीद गुरु ने कीती भी है कि नहीं, क्योंकि गुरबाणी विच शंके मात्र तिल मात्र हजूर का एक एक अमृत बचन जे असी श्रद्धा भावना दे नाल अपने हिरदे दे विच धारण करिए सच जाणो असी गुरु की नज़र दे पात्र होवांगे। तो गुरु की नज़र उदों ही मिलनी है जदों प्रेम दे नाल ईरखा द्वैख निंदिया चुगली तो परां हो करके सत संतोख धर्म धीरज दया इन्हां गुणां नूं धारण करके गुरु दे शब्द दे मिलाप दे विच जुड़ना करांगे तां एक ना एक दिन उस अकाल पुरख दातार पिता नूं पता है कि असी गुरु की याद विच जुड़े बैठे हाँ। साडा मन नहीं लगता तो इहदे च साडी कोई कमी है, पर हजूर ने तो गुरबाणी च कहा जे परमात्मा रिद्धियां सिद्धियां बल बख्शन ते आवे तो यह कोई परमात्मा वास्ते वड्डी खेड नहीं, ये रिद्धियां सिद्धियां हजूर ने अपनी हथ की तली उत्ते धरिया हन। हजूर का अमृत बोल है सब निदान दस अष्ट सिधान ठाकुर कर तल धरिया, हथ की तली उत्ते धरिया है, पर शर्त यह है सानू मंगन की इजाजत आवे, मंगना सानू नहीं आता, शंकियां दे भरे असी हाँ, जे नाम जप के दुख आ गया तो मन दे विच ही फुरने बनाई बैठे हाँ, इन्ना जाप किया इन्ना सिमरन किया फिर दुख आया छड़ो बाणी पढ़ के की लैना, इन्ने मन दे विच भैड़े फुरने आते हैं कई तो शब्दों तो बयान करने भी औखे हो जाते हैं, क्योंकि इस मन जिहड़ा है तां ही हजूर ने गुरु अमरदास सच्चे पातशाह जी ने आनंद साहब की अमृत बाणी के अंदर इस गल की उदाहरण लई ये मन इन्ना कु चंचल है ये एक खिण विच सत संगत विच बैठा है तो अगले ही खिण यह बाहर दियां अरशियां उडारियां नूं मानदा है, इन्ना कु चंचल है इसका भेत नहीं, ये मन चंचला चतुराई किने ना पाया इसका भेत नहीं पाया जा सकता, तो जे इसका भेत नहीं पाया जा सकता फिर इको एक कर्म कर उस साईं की याद दे विच जुड़ जा, उस दे चरणां दे विच जुड़ के यही अरदास कर जिहड़ी अज हजूर ने ताकीद की मंगर दे महीने विच। सब तो पहली उन्हां जिहड़ी गल की जिन्हां दे उत्ते परिपूर्ण अकाल पुरख की रहमत वरत गई उन्हां दे चेहरे नूं झल्लिया नहीं जांदा, उन्हां दे नूर नूं झल्लिया नहीं जांदा, तूं एक कर्म कर गुरु के सिमरन दे विच जुड़ जा ते मंगर दे महीने की शुरुआत परमात्मा दे जाप दे नाल कर, जदों परमात्मा दे नाम दे नाल शब्द दी और इस महीने की शुरुआत करेगा तो गुरु की जदों नज़र वरतेगी नज़र वरतद्या होया सब कुछ तेनों गुरु दर तो मिलेगा, पर एक समा लगेगा, क्योंकि गुरबाणी के अंदर हजूर ने इस गल नूं स्पष्ट किया जिन्हां दे हिरदिया विच बाहरी तौर पर धन ही वसिया पिया है उन्हां दे अंदर दास अजे अगे नहीं वध्या, सिर्फ एको एक तुक ते असी खलो के विचार कर रहे हाँ, साध जनाते बाहरी से रहन इके लड़ियाँ, जेड़े परमात्मा की संगत नहीं करते गुरु की संगत नहीं करते सच जाणो उन्हां दे आउण दा भी कोई बहुता लाभ नहीं, वह तो भाई गुरदास जी कहिंदे हन धरती ते भार हन जिन्हां जन्म लिया ते जन्म लै के गुरु नूं याद नहीं किया उस तो वड्डा अकिरत कण ही कोई नहीं। तो गुरबाणी दे विच हजूर कहिंदे हन जिन्हां दे हिरदियां विच बाहरी तौर पर धन पदार्थ वस गया जिन्हां केवल तो केवल इको यही टीचा रखिया कि जे मेरे कोल धन पदार्थ बहुत है तो एक लाजमी गल है जे परमात्मा दा हिरदे विच नाम नहीं ना तो इन्हां पंजां विकारां ने घेरा पाउणा ही पाउणा है। तो सब तो जिहड़ा वड्डा हंकार हजूर ने पहला ही दसिया इस दे अंदर आउंदा है होमे दा कि मेरे वर्गा तनाड़ कोई नहीं, मेरे वर्गा अमीर बंदा कोई नहीं, मेरी चारे पासे चौधर है, पर जे हिरदे विच नाम नहीं हजूर गुरबाणी च उस नूं सब तो वड्डा कंगाल कहिंदे हन। तो हजूर दा ही असी अमृत बचन पढ़ते हाँ जिन कै पल्लै धन वसै तिनका नाऊ फकीर, फकीर तो भाव इत्थे बंदगी करन वाला नहीं लैना, तो इतों फकीर तो भाव हजूर कहिंदे हन कंगाल जिन्हां दे हिरदियां विच बाहरी तौर पर धन वसदा है, हजूर कहन लगे उस तो वड्डा कंगाल कोई नहीं, तो जिन कै पल्लै जिन कै हिरदै तूं वसै ते नर गुणी गहीर, जिन्हां दे हिरदियां दे विच तूं वस जावें सच जाण उन्हां तो वड्डा तनाड़ कोई नहीं, क्योंकि जदों वह तेरे नाम नूं जपणगे जदों तेरी संगत करनगे ते उन्हां दे अंदर शुभ गुण पैदा होणगे, ये शुभ गुण ही गुरु दे नाल मिलाप करवाउंदे हन।
ਤਾਂ ਹੀ ਤਾਂ ਹਜ਼ੂਰ ਅਸੀਂ ਇੱਕ ਪ੍ਰਮਾਣ ਹੋਰ ਲੈ ਲਈਏ ਕਿ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਪਰਮਾਤਮਾ ਦੀ ਸਾਈਂ ਦੀ ਪ੍ਰੀਤ ਨਹੀਂ, ਜਿਨ੍ਹਾਂ ਇਹ ਹੀ ਕਹਿ ਛੱਡਿਆ ਕਿ ਅਸੀਂ ਨਾਮ ਨਹੀਂ ਜਪਣਾ, ਨਾਮ ਜਪਣ ਦਾ ਕੋਈ ਭਾਵ ਨਹੀਂ, ਅਤੇ ਹਜ਼ੂਰ ਨੇ ਕਿਹਾ ਬਾਬਾ ਕਬੀਰ ਸਾਹਿਬ ਜੀ ਦਾ ਅੰਮ੍ਰਿਤ ਬੋਲ ਹੈ, ਉਹਨਾਂ ਗੁਰਬਾਣੀ ਵਿੱਚ ਸਪਸ਼ਟ ਕਰ ਦਿੱਤਾ। ਉਹਨਾਂ ਕਿਹਾ ਇੱਕ ਗੱਲ ਮੈਂ ਤੈਨੂੰ ਦੱਸਣਾ ਚਾਹੁੰਦਾ ਵਾਂ, ਜੇ ਤੂੰ ਕਹਿੰਦਾ ਹੈ ਕਿ ਪਰਮਾਤਮਾ ਦੇ ਨਾਮ ਦੀ ਕੋਈ ਲੋੜ ਨਹੀਂ, ਉਸ ਦੇ ਸ਼ਬਦ ਦੇ ਨਾਲ ਪ੍ਰੀਤ ਲਾਉਣਾ ਵੀ ਕੋਈ ਬਹੁਤਾ ਸੰਸਾਰ ਦੇ ਵਿੱਚ ਜ਼ਰੂਰੀ ਨਹੀਂ, ਅਤੇ ਭਾਵੇਂ ਤੇਰਾ ਚੰਗੀ ਕੁੱਲ ਵਿੱਚ ਜਨਮ ਕਿਉਂ ਨਾ ਹੋਇਆ ਹੋਵੇ, ਭਾਵੇਂ ਤੂੰ ਅੱਤ ਦਾ ਵਿਦਵਾਨ ਹੋਵੇਂ, ਜੇ ਤੂੰ ਕਿਤੇ ਤਕਰੀਰ ਕਰੇ ਤਾਂ ਤੇਰੇ ਬੋਲਣ ਦੇ ਨਾਲ ਹਜ਼ਾਰਾਂ ਲੋਕ ਤੇਰੇ ਬੋਲਾਂ ਉੱਤੇ ਆਪਣੀ ਆਪ ਜਾਨ ਵਾਰਨ ਤੋਂ ਕੁਰਬਾਨ ਬਲਿਹਾਰ ਜਾਣ, ਇੰਨਾ ਕੁਝ ਹੋਵੇ, ਉੱਚੀ ਕੁੱਲ ਦੇ ਵਿੱਚ ਤੇਰਾ ਜਨਮ ਹੋਇਆ ਹੋਵੇ। ਦਾਸ ਇੱਥੇ ਸਪਸ਼ਟ ਕਰ ਦੇਵੇ, ਗੁਰਬਾਣੀ ਉੱਚੀ ਕੁੱਲ ਨੂੰ ਨਹੀਂ ਮੰਨਦੀ, ਨਾ ਕਿਸੇ ਜਾਤ ਪਾਤ ਨੂੰ ਮੰਨਦੀ ਹੈ, ਕਿਉਂਕਿ ਜਾਤ ਪਾਤ ਦਾ ਖੰਡਨ ਜੇ ਕਿਸੇ ਨੇ ਕੀਤਾ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਨੂੰ ਪੜ੍ਹੋ। ਪੜ੍ਹਦਿਆਂ ਹਜ਼ੂਰ ਦਾ ਹੀ ਅੰਮ੍ਰਿਤ ਬਚਨ ਆਉਂਦਾ ਹੈ ਕਿ ਉਸ ਵੇਲੇ ਦੇ ਜਿਹੜੇ ਬ੍ਰਾਹਮਣ ਸਨ ਉਹ ਇੱਕੋ ਗੱਲ ਹੀ ਕਹਿੰਦੇ ਸਨ ਕਿ ਅਸੀਂ ਉੱਚੀ ਜਾਤ ਵਾਲੇ ਹਾਂ, ਜੇ ਬਾਕੀਆਂ ਵਰਨਾ ਦਾ ਕਰਮ ਹੈ ਉਹ ਸਾਡੀ ਸੇਵਾ ਕਰਨਾ ਹੀ ਬਣਦਾ ਹੈ। ਅਤੇ ਬਾਬਾ ਕਬੀਰ ਸਾਹਿਬ ਜੀ ਨੇ ਕਹਿ ਦਿੱਤਾ, ਮੈਂ ਤੈਨੂੰ ਇੱਕ ਗੱਲ ਦੱਸ ਦਿਆਂ, ਜਿਸ ਵੇਲੇ ਮਾਂ ਦੇ ਗਰਭ ਵਿੱਚ ਹੁੰਦੇ ਹਾਂ ਉਸ ਵੇਲੇ ਕੋਈ ਜਾਤ ਨਹੀਂ ਮਿਥੀ ਹੁੰਦੀ, ਕੋਈ ਨਿਸ਼ਾਨਾ ਨਹੀਂ ਮਿਥਿਆ ਹੁੰਦਾ ਕਿ ਤੂੰ ਕੌਣ ਹੈ, ਤੇਰਾ ਨਾਮ ਕੀ ਹੈ। ਗਰਭਵਾਸ ਮੈਂ ਕੁੱਲ ਨਹੀਂ ਜਾਤੀ, ਬ੍ਰਹਮ ਬਿੰਦੇ ਸਭ ਉਤਪਾਤੀ, ਇੱਕ ਬਿੰਦ ਤੋਂ ਤੇਰੀ ਪੈਦਾਵਾਰ ਹੋਈ, ਤੂੰ ਪੈਦਾ ਹੋਇਆ। ਅਤੇ ਇੱਕ ਗੱਲ ਹਜ਼ੂਰ ਕਹਿਣ ਲੱਗੇ, ਜੋ ਤੋ ਬ੍ਰਾਹਮਣ ਬ੍ਰਹਮਣੀ ਜਾਇਆ ਤੋ ਆਣ ਬਾਟ ਕਾਹੇ ਨਹੀਂ ਆਇਆ, ਹਮ ਕਤ ਬ੍ਰਾਹਮਣ ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਜੇ ਤੂੰ ਕਹਿੰਦਾ ਹੈ ਕਿ ਮੈਂ ਉੱਚੀ ਕੁੱਲ ਦਾ ਵਾਂ, ਮੇਰੇ ਅੰਦਰ ਜਾਤ ਦਾ ਹੰਕਾਰ ਇੰਨਾ ਕੁ ਵੜਿਆ ਹੈ, ਅਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਮੈਨੂੰ ਇਸ ਗੱਲ ਨੂੰ ਸਪਸ਼ਟ ਕਰ ਦੇ ਕਿ ਤੇਰੀਆਂ ਰਗਾਂ ਵਿੱਚ ਦੁੱਧ ਵਹਿ ਰਿਹਾ ਹੈ, ਤੇਰੀਆਂ ਰਗਾਂ ਵਿੱਚ ਵੀ ਉਹੀ ਖੂਨ ਹੈ ਜੋ ਸਾਡੀਆਂ ਰਗਾਂ ਵਿੱਚ ਦੌੜ ਰਿਹਾ ਹੈ, ਅਤੇ ਜਾਂ ਤੂੰ ਇਹ ਦੱਸ ਤੂੰ ਵੀ ਮਾਂ ਦੇ ਗਰਭ ਵਿੱਚੋਂ ਹੀ ਆਇਆ ਹੈ, ਤੂੰ ਕੋਈ ਹੋਰ ਕਿਸੇ ਪਾਸਿਓਂ ਜਨਮ ਲੈ ਕਰਕੇ ਨਹੀਂ ਆ ਗਿਆ। ਅਤੇ ਬਾਬਾ ਕਬੀਰ ਸਾਹਿਬ ਜੀ ਕਹਿਣ ਲੱਗੇ, ਰੋ ਵਿਚਾਰ ਕਿ ਜਿਹੜੇ ਕਹਿੰਦੇ ਹਨ ਪਰਮਾਤਮਾ ਦਾ ਨਾਮ ਜਪਣਾ ਜ਼ਰੂਰੀ ਨਹੀਂ, ਉਹ ਸਦਾ ਖੁਆਰ ਰਹਿੰਦੇ ਹਨ, ਫਿਰ ਭਾਵੇਂ ਉਸ ਦਾ ਉੱਚੀ ਕੁੱਲ ਵਿੱਚ ਜਨਮ ਕਿਉਂ ਨਾ ਹੋਇਆ ਹੋਵੇ, ਫਿਰ ਉਹ ਭਾਵੇਂ ਅੱਤ ਦਾ ਚੰਗਾ ਬੁਲਾਰਾ ਕਿਉਂ ਨਾ ਹੋਵੇ, ਫਿਰ ਉਹ ਭਾਵੇਂ ਧਨਾੜ ਕਿਉਂ ਨਾ ਹੋਵੇ, ਇੰਨਾ ਕੁਝ ਹੋਣ ਦੇ ਨਾਲ ਜੇ ਪਰਮਾਤਮਾ ਦੀ ਹਿਰਦੇ ਵਿੱਚ ਪ੍ਰੀਤ ਨਹੀਂ ਫਿਰ ਸਦਾ ਖੁਆਰ ਹੈ। ਅਤੇ ਇੱਕ ਗੱਲ ਮੈਂ ਤੈਨੂੰ ਸਪਸ਼ਟ ਕਰ ਦਿਆਂ, ਤੂੰ ਇਉਂ ਹੈ ਜਿਵੇਂ ਇੱਕ ਮੁਰਦਾ ਚੱਲਦਾ ਫਿਰਦਾ ਹੋਵੇ, ਇਸ ਤੋਂ ਵੱਧ ਤੇਰੀ ਕੋਈ ਬਹੁਤੀ ਕੀਮਤ ਨਹੀਂ। ਕਿਉਂਕਿ ਹਜ਼ੂਰ ਨੇ ਗੁਰਬਾਣੀ ਦੇ ਵਿੱਚ ਇਸ ਗੱਲ ਨੂੰ ਸਪਸ਼ਟ ਕੀਤਾ, ਅੱਤ ਸੁੰਦਰ ਭਾਵੇਂ ਅੱਤ ਦਾ ਸੋਹਣਾ ਕਿਉਂ ਨਾ ਹੋਵੇ, ਤੇਰੇ ਨੈਣ ਨਕਸ਼ ਨੁਹਾਰ ਤੈਨੂੰ ਵੇਖ ਕੇ ਭਾਵੇਂ ਮਨੁੱਖ ਤੇਰੇ ਵੱਲ ਖਿੱਚਿਆ ਜਾਵੇ, ਅੱਤ ਸੁੰਦਰ ਕੁਲੀਨ ਚਤੁਰ ਚੰਗੀ ਕੁੱਲ ਦੇ ਵਿੱਚ ਤੇਰਾ ਜਨਮ ਹੋਇਆ ਹੋਵੇ, ਤੇਰੇ ਅੰਦਰ ਵਿਦਵਾਨਾਂ ਵਾਲੀ ਪਰਿਭਾਸ਼ਾ ਝਲਕਦੀ ਹੋਵੇ, ਮੁੱਖ ਅਗਿਆਨੀ ਧਨਵੰਤ, ਇੰਨਾ ਕੁਝ ਹੋਣ ਦੇ ਬਾਵਜੂਦ ਮ੍ਰਿਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਆਰੰਭ ਵਿੱਚ ਹਜ਼ੂਰ ਨੇ ਅੱਜ ਜਿਹੜੀ ਰਹਿਮਤ ਕੀਤੀ ਸੀ ਉਹ ਇਹ ਹੀ ਉਦਾਹਰਣ ਲਈ ਕਿ ਜੇ ਕਿਤੇ ਸਿੱਖ ਗੁਰੂ ਦੇ ਨਾਲ ਮਿਲਾਪ ਚਾਹੁੰਦਾ ਹੈ ਸਭ ਤੋਂ ਪਹਿਲਾਂ ਉਸ ਨੂੰ ਆਪਣਾ ਆਪਾ ਜੀਵ ਰੂਪੀ ਇਸਤਰੀ ਦਾ ਮੰਨਣਾ ਪਵੇਗਾ, ਕਿਉਂਕਿ ਜਦੋਂ ਜੀਵ ਇਸਤਰੀ ਬਾਹਰੀ ਤੌਰ 'ਤੇ ਆਪਣੇ ਪਤੀ ਪਰਮੇਸ਼ਵਰ ਦਾ ਮਿਲਾਪ ਕਰਦੀ ਹੈ ਤਾਂ ਉਸ ਦੀ ਖੁਸ਼ੀ ਦਾ ਹੱਕਦਾਰ ਬਣਦੀ ਹੈ, ਜਦੋਂ ਸਿੱਖ ਗੁਰੂ ਕੇ ਸ਼ਬਦ ਵਿੱਚ ਜੁੜਦਾ ਹੈ, ਅਕਾਲ ਪੁਰਖ ਨੂੰ ਆਪਣਾ ਭਰਤਾ ਪਤੀ ਪਰਮੇਸ਼ਵਰ ਜਾਣ ਕਰਕੇ ਗੁਰੂ ਕੇ ਸ਼ਬਦ ਦੇ ਵਿੱਚ ਰਹਿ ਕੇ ਭਾਵਨਾ ਦੇ ਵਿੱਚ ਰਹਿ ਕੇ ਸੇਵਾ ਸਿਮਰਨ ਕਰਦਾ ਹੈ, ਫਿਰ ਉਸ ਦੇ ਜਿਹੜੇ ਚਿਹਰੇ ਦਾ ਨੂਰ ਹੈ ਉਹ ਵੀ ਝੱਲਿਆ ਨਹੀਂ ਜਾਂਦਾ। ਗੁਰਬਾਣੀ ਵਿੱਚ ਬੇਅੰਤ ਉਦਾਹਰਨਾਂ ਹਨ, ਜੇ ਨਾਮ ਜਪਣ ਦੀ ਤਾਕੀਦ ਲੈਣੀ ਹੈ, ਜੇ ਨਾਮ ਜਪਣ ਦਾ ਢੰਗ ਲੈਣਾ ਹੈ ਤਾਂ ਉਹਨਾਂ ਨਿੱਕਿਆਂ ਬੱਚਿਆਂ ਤੋਂ ਲੈ ਲੈ। ਹਜ਼ੂਰ ਕਹਿੰਦੇ ਹਨ ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਅਤੇ ਅਸੀਂ ਅੱਜ ਤੱਕ ਵੀ ਵੇਖ ਲਈਏ, ਸੰਖੇਪ ਇਤਿਹਾਸ ਦੇ ਵਿੱਚੋਂ ਬੇਨਤੀ ਕਰਦੇ ਹਾਂ, ਜੇ ਕਿਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕਰਕੇ ਅੱਜ ਤੱਕ ਜਿਨ੍ਹਾਂ ਜਿਨ੍ਹਾਂ ਨੇ ਰਣ ਤੱਤੇ ਵਿੱਚ ਜੂਝ ਕਰਕੇ ਸ਼ਹੀਦੀਆਂ ਪਾਈਆਂ, ਉਹ ਸ਼ਹੀਦੀਆਂ ਇਉਂ ਨਹੀਂ ਸਨ ਪੈ ਗਈਆਂ, ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਦਾ ਨਾਮ ਚੱਲਦਾ ਸੀ, ਹਿਰਦੇ ਦੇ ਵਿੱਚ ਉਸਦਾ ਤਾਰ ਪਿਤਾ ਦੀ ਰਹਿਮਤ ਵਰਤਦੀ ਸੀ, ਗੁਰੂ ਪ੍ਰਤੀ ਪ੍ਰੇਮ ਝਲਕਦਾ ਸੀ।
ਅਤੇ ਪ੍ਰੇਮ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਭਗਤੀ ਵੀ ਨੌ ਪ੍ਰਕਾਰ ਦੀ ਹੈ, ਸੁਣਨਾ, ਗੁਰਬਾਣੀ ਸੁਣਨਾ, ਸੇਵਾ ਕਰਨੀ, ਸਿਮਰਨ ਕਰਨਾ ਆਦਿਕ। ਅਤੇ ਹਜ਼ੂਰ ਨੇ ਕਿਹਾ ਜੇ ਨੌ ਪ੍ਰਕਾਰ ਦੀ ਭਗਤੀ ਹੈ ਉਹਨਾਂ ਵਿੱਚੋਂ ਇੱਕ ਭਗਤੀ ਹੈ ਪ੍ਰੇਮਾ ਭਗਤੀ। ਜਦੋਂ ਤੂੰ ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ ਗੁਰੂ ਸ਼ਬਦ ਵਿੱਚ ਜੁੜੇਗਾ ਤਾਂ ਤੇਰੇ ਚਿਹਰੇ ਦਾ ਨੂਰ ਵੀ ਚੱਲਿਆ ਨਹੀਂ ਜਾਣਾ। ਪਰ ਜਿਹੜਾ ਇਸ ਤੋਂ ਉਲਟ ਚੱਲਦਾ ਹੈ, ਸਾਧ ਜਨਾ ਅਤੇ ਬਾਹਰੀ ਸੇ ਰਹਿਣ ਇਕੇਲੜੀਆਂ, ਸੱਚ ਜਾਣੀ ਉਹ ਸਦਾ ਹੀ ਖੁਆਰ ਹੁੰਦਾ ਹੈ ਅਤੇ ਅੰਤ ਦਾ ਉਸ ਦਾ ਜਮਾਂ ਦੇ ਨਾਲ ਵਾਹ ਪੈਂਦਾ ਹੈ। ਹਜ਼ੂਰ ਦਤਾਰ ਪਿਤਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਮੌਲਾਨਾ ਜੀ ਨੂੰ ਉਪਦੇਸ਼ ਕਰਦੇ ਹਨ ਤਿਲੰਗ ਰਾਗ ਦੇ ਅੰਦਰ ਅਤੇ ਇਸ ਜਮਾਂ ਦੀ ਗੱਲ ਕਰਦਿਆਂ ਹਜ਼ੂਰ ਨੇ ਕਿਹਾ ਯਕ ਅਰਜ਼ ਪੇਸ਼ ਤੋਦਰ ਗੋਸ਼ ਕੁਨ ਕਰਤਾਰ। ਮੈਂ ਤੈਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ ਵਾਂ, ਕੰਨ ਲਾ ਕੇ ਧਿਆਨ ਨਾਲ ਮੇਰੀ ਗੱਲ ਸੁਣ। ਹੱਕਾ ਕਬੀਰ ਕਰੀਮ ਤੂੰ ਬੇ ਐਬ ਪਰਵਦਿਗਾਰ, ਦੁਨੀਆ ਮੁਕਾਮੇ ਫਾਨੀ ਤਹਕੀਕ ਦਿਲ ਦਾਨੀ, ਮਮ ਸਰ, ਮਮ ਤੋਂ ਭਾਵ ਹੈ ਮੇਰਾ, ਸਰ ਤੋਂ ਭਾਵ ਹੈ ਸਿਰ, ਮਮ ਸਰ ਮੂਹੇ ਅਜ਼ਰਾਈਲ ਗ੍ਰਿਫਤਹਿ, ਦਿਲ ਹੇਚ ਨਾ ਦਾਨੀ, ਮੇਰੇ ਜਿਹੜੇ ਕੇਸ ਹਨ ਉਹ ਜਮਾਂ ਨੇ ਪਕੜੇ ਹੋਏ ਹਨ। ਕਹਿਣ ਤੋਂ ਭਾਵ ਜਿਹੜਾ ਪਰਮਾਤਮਾ ਦੇ ਨਾਮ ਤੋਂ ਖੁਆਰ ਹੋਇਆ ਹੈ ਉਹ ਸੰਸਾਰ ਵਿੱਚ ਵੀ ਦੁੱਖ ਭੋਗਦਾ ਹੈ, ਕਿਉਂਕਿ ਉਸ ਨੂੰ ਸ਼ੁਭ ਕਰਮ ਕਰਨ ਦੀ ਜਾਚ ਜਿਹੜੀ ਹੈ ਉਹ ਜਿੰਨਾ ਚਿਰ ਤੱਕ ਆਪਣਾ ਕੋਈ ਗੁਰੂ ਨਹੀਂ ਧਾਰਨ ਕਰਦਾ ਅਤੇ ਗੁਰੂ ਤੋਂ ਬਿਨਾਂ ਗਤ ਨਹੀਂ ਹੋ ਸਕਦੀ। ਅਤੇ ਜਿਹੜੇ ਗੁਰੂ ਦੇ ਅੰਦਰ ਕਰਮ ਹੋਣਗੇ ਉਹੀ ਜਿਹੜਾ ਸੰਗਤ ਕਰੇਗਾ ਸਿੱਖ ਉਸ ਦੇ ਅੰਦਰ ਕਰਮ ਹੋਣਗੇ। ਇਹੀ ਕਾਰਨ ਅੱਜ ਬਹੁਤਾਂਤ ਅਸੀਂ ਵੇਖਦੇ ਹਾਂ ਕਿ ਦੇਹਧਾਰੀ ਦੰਬੀ ਪਖੰਡੀ ਬਹੁਤ ਹੋ ਗਏ, ਉਹਨਾਂ ਨੇ ਆਪਣੇ ਸਰੀਰ ਦੇ ਪਿੱਛੇ ਲਗਾ ਕਰਕੇ ਇਸ ਸੰਸਾਰ ਦੇ ਵਿੱਚ ਭੁਲੇਖਾ ਪਾ ਦਿੱਤਾ ਕਿ ਸੰਸਾਰ ਦੇ ਵਿੱਚ ਜੇ ਕੋਈ ਮੌਜੂਦਾ ਰਹਿਬਰ ਹੈ ਤਾਂ ਉਹ ਕੇਵਲ ਤਾਂ ਕੇਵਲ ਅਸੀਂ ਹਾਂ। ਪਰ ਅੱਜ ਅਸੀਂ ਉਹਨਾਂ ਦਾ ਹਸ਼ਰ ਵੀ ਵੇਖਦੇ ਹਾਂ, ਕੋਈ ਕਿਤੇ ਜੇਲ੍ਹ ਵਿੱਚ ਬੈਠਾ ਹੈ, ਦਾਸ ਇਸ ਪਾਸੇ ਨਾ ਜਾਵੇ। ਇਹ ਦੰਬੀਆਂ ਪਖੰਡੀਆਂ ਦੀ ਗੱਲ ਕੀਤੀ, ਪਰ ਜਿਨ੍ਹਾਂ ਗੁਰੂ ਨੂੰ ਧਿਆਇਆ ਹਜ਼ੂਰ ਕਹਿਣ ਲੱਗੇ ਉਹਨਾਂ ਦਾ ਆਉਣਾ ਮੁਬਾਰਕ। ਅਤੇ ਉਹ ਜਿਸ ਵੇਲੇ ਨਾਮ ਜਪ ਕੇ ਜਾਂਦੇ ਹਨ ਹਜ਼ੂਰ ਦੀ ਨਜ਼ਰ ਦੇ ਪਾਤਰ ਬਣਦੇ ਹਨ। ਜੇ ਨਾਮ ਨਹੀਂ ਜਪਿਆ ਤਾਂ ਗੁਰੂ ਦੀ ਨਜ਼ਰ ਦਾ ਪਾਤਰ ਨਹੀਂ ਬਣ ਸਕਦਾ। ਅਸੀਂ ਜਪਜੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਅੰਦਰ ਇਸ ਪਵਿੱਤਰ ਸਲੋਕ ਨੂੰ ਪੜ੍ਹਦੇ ਹਾਂ, ਪਵਿੱਤਰ ਬਚਨਾਂ ਨੂੰ ਪੜ੍ਹਦੇ ਹਾਂ ਜਿਹੜਾ ਹਜ਼ੂਰ ਨੇ ਉਚਾਰਨ ਕੀਤਾ ਨਦਰ ਪ੍ਰਥਾਏ, ਕਿ ਨਦਰ ਉਹਨਾਂ 'ਤੇ ਹੈ ਜਿਹੜਾ ਨਾਮ ਜਪਦਾ ਹੈ, ਜਿਹੜਾ ਸਾਧ ਜਨਾ ਅਤੇ ਬਾਹਰੀ ਸੇ ਰਹਿਣੀ ਕੇਲੜੀਆਂ, ਜਿਹੜਾ ਕਹਿੰਦਾ ਹੈ ਕਿ ਨਾਮ ਜਪਣ ਦਾ ਕੋਈ ਬਹੁਤਾ ਲਾਭ ਨਹੀਂ, ਅਰਥ ਨਹੀਂ, ਅਤੇ ਉਹ ਸਦਾ ਹੀ ਖੁਆਰ ਹੈ। ਫਿਰ ਭਾਵੇਂ ਉਹਦਾ ਸੰਸਾਰ ਦੇ ਵਿੱਚ ਮਹਾਰਾਜ ਕਹਿਣ ਲੱਗੇ ਬਹੁਤਾ ਜਸ ਕਿਉਂ ਨਾ ਹੋਵੇ, ਖੰਡਾ ਬ੍ਰਹਮੰਡਾ 'ਚ ਉਹਦਾ ਹੁਕਮ ਵੱਜਦਾ ਹੋਵੇ, ਸੰਸਾਰ ਵਿੱਚ ਰਹਿੰਦਿਆਂ ਉਹਦੇ ਅੱਧੇ ਬੋਲ 'ਤੇ ਸਰਕਾਰੀ ਕੰਮ ਹੋ ਜਾਂਦਾ ਹੋਵੇ, ਭਾਵ ਕਿਸੇ ਪ੍ਰਕਾਰ ਦੀ ਅੜਚਨ ਨਾ ਹੋਵੇ, ਰਿੱਧੀਆਂ ਸਿੱਧੀਆਂ ਉਹਦੇ ਕੋਲ ਹੋਣ, ਇਹਨਾਂ ਕੁਝ ਹੋਣ ਦੇ ਬਾਵਜੂਦ ਜੇ ਗੁਰੂ ਦੀ ਨਜ਼ਰ ਨਹੀਂ ਤਾਂ ਸੱਚ ਜਾਣ ਗੁਰੂ ਦਰਬਾਰ ਅੰਦਰ ਵੀ ਤੇਰੀ ਕੋਈ ਕੀਮਤ ਨਹੀਂ। ਇਹ ਤਾਂ ਇਉਂ ਹੈ ਜਿਵੇਂ ਇੱਕ ਛੋਟਾ ਕੀੜਾ ਚੱਲਦਾ ਹੁੰਦਾ ਹੈ। ਅਤੇ ਹਜ਼ੂਰ ਨੇ ਕਿਹਾ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀ ਹੈ ਨਾਲ ਚੱਲੇ ਸਭ ਕੋਏ, ਚੰਗਾ ਨਾਉ ਰਖਾਏ ਕਹਿ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ, ਜੇ ਗੁਰੂ ਦੀ ਨਜ਼ਰ ਨਹੀਂ ਫਿਰ ਤੇਰੀ ਕਿਸੇ ਬਾਤ ਨਹੀਂ ਪੁੱਛਣੀ। ਅਤੇ ਹਜ਼ੂਰ ਨੇ ਅੱਗੇ ਰਹਿਮਤ ਕੀਤੀ ਤਿੰਨ ਦੁੱਖ ਨਾ ਕਬਹੂ ਉਤਰੈ ਸੇ ਜੰਮ ਕੇ ਵਸ ਪੜੀਆ। ਉਹਨਾਂ ਦਾ ਦੁੱਖ ਜਿਹੜਾ ਹੈ ਉਹ ਸਦਾ ਹੀ ਝੁਰਦੇ ਰਹਿੰਦੇ ਹਨ, ਦੁੱਖ ਖਤਮ ਨਹੀਂ ਹੁੰਦਾ। ਇਹੀ ਕਾਰਨ ਜਦੋਂ ਅੰਤਲਾ ਸਮਾਂ ਆਉਂਦਾ ਹੈ ਫਿਰ ਉਹ ਆਪਣੇ ਹੱਥ ਪੈਰ ਜਿਹੜੇ ਉਹਨਾਂ ਦੇ ਮੁੜਦੇ ਹਨ। ਕਾਰਨ ਇਹ ਹੁੰਦਾ ਹੈ ਨਾਮ ਜਪਿਆ ਨਹੀਂ, ਪਰ ਫਰਿਸ਼ਤਿਆਂ ਨੇ ਤਾਂ ਲੈਣ ਆਉਣਾ ਹੈ। ਫਿਰ ਇਹ ਖਿੱਚ ਕਰਦਾ ਹੈ, ਜਿੱਦ ਕਰਦਾ ਹੈ, ਮੈਂ ਇਹ ਸਰੀਰ ਨਹੀਂ ਛੱਡ ਕੇ ਜਾਣਾ। ਅਤੇ ਗੁਰਬਾਣੀ ਦੇ ਵਿੱਚ ਅਸੀਂ ਉਦਾਹਰਨ ਪੜ੍ਹਦੇ ਹਾਂ, ਹਜ਼ੂਰ ਕਹਿੰਦੇ ਜਿਹੜਾ ਮਨਮੁਖ ਬਿਰਤੀ ਵਾਲਾ ਸਾਰੀ ਜ਼ਿੰਦਗੀ ਹੀ ਇਹ ਧਾਰਨ ਕਰੀ ਬੈਠਾ ਅਤੇ ਅੰਤ ਵੇਲਾ ਉਸਦਾ ਆਉਂਦਾ ਹੈ, ਹੱਥ ਮਰੋੜੈ ਤਨ ਕੱਪੈ ਸਿਆਹ ਹੋਆ ਸੇਤ, ਹੱਥ ਵੀ ਮਰੋੜਦਾ ਹੈ ਅਤੇ ਇਹ ਵੀ ਤਰਲਾ ਕੱਢਦਾ ਮੈਂ ਜਾਣਾ ਨਹੀਂ। ਪਰ ਜਦੋਂ ਜਮਾਂ ਨੇ ਲੈਣ ਆਉਣਾ ਹੈ, ਹਮ ਆਦਮੀ ਹਾਂ ਇੱਕਦਮੀ ਮੋਹਲਤ ਮੋਹਤ ਨਾ ਜਾਣਾ, ਉਹ ਸਮਾਂ ਆਉਣਾ ਹੈ ਅਤੇ ਸਰੀਰ ਵਿੱਚੋਂ ਪ੍ਰਾਣ ਪੰਖੇਰੂ ਉੱਡ ਜਾਣੇ ਹਨ। ਅਤੇ ਹਜ਼ੂਰ ਕਹਿਣ ਲੱਗੇ ਉਹਨਾਂ ਦਾ ਫਿਰ ਜਮਾਂ ਦੇ ਨਾਲ ਵਾਹ ਪੈਣਾ ਹੈ ਅਤੇ ਉਹ ਸਦਾ ਹੀ ਖੁਆਰੀ ਦੇ ਵਿੱਚ ਜਿਉਂਦੇ ਹਨ। ਅਤੇ ਹਜ਼ੂਰ ਨੇ ਅੱਗੇ ਇਸ ਗੱਲ ਨੂੰ ਸਪਸ਼ਟ ਕੀਤਾ, ਜਿੰਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆਂ। ਜਿਨ੍ਹਾਂ ਗੁਰੂ ਦੇ ਸ਼ਬਦ ਨੂੰ ਧਾਰਨ ਕੀਤਾ, ਗੁਰੂ ਕੇ ਸ਼ਬਦ ਦਾ ਅਭਿਆਸ ਕੀਤਾ ਅਤੇ ਉਹਨਾਂ ਹਜ਼ੂਰ ਦੀ ਰਹਿਮਤ ਨੂੰ ਮਾਣਿਆ,
रतन जवेहर लाल हर कंठ तिना जड़ियां। कहन लगे जिवें एक जीव इस्त्री गल दे विच सोना हार पा के जदों शिंगार करती है ते पति परमेश्वर नूं पाउंदी है, जदों सिख गुरु की संगत करके सच संतोख धर्म धीरज दया इन्हां गुणां नूं धारण करता है ते इह उस दे गले दा शिंगार बनता है ते उस भरता परिपूर्ण अकाल पुरख नूं पाउंदा है। सच जान रतन जवेहर लाल हर कंठ तिना जड़िया। ते हजूर कहिंदे जिन्हां नाम जप के गुरु चरणा विच अभेद कीता नानक बंश है धूड़ तिन प्रभ सरनी दर पड़ियाह मंगिर प्रभ आराधना बहुड़ न जड़मड़ियाह। जिन्हां उस अकाल पुरख नूं ध्याया दातार पिता कहन लगे मैं उन्हां दी चरण धूड़ नूं अपने मस्तक उत्ते ला करके वड्डे भाग समझदा हाँ ते मंगिर दे महीने अज हजूर ने संगरान दे पवित्र दिहाड़े ते यही रहमत कीती। जे असीं चाहुंदे हाँ मंगिर दे महीने विच साडा गुरू दे नाल मिलाप हो सके ते गुरु दे दसे होए अमृत बचनां नूं कमा करके असी जीवन विच ढालीए तां जो साडा आउणा भी सफला हो सके ते जिस वेले असी संसार नूं छड्ड के जाइए साडा जाणा भी मुबारक होवे। जिहड़ी दास ने आरंभ वेले बेनती कीती सी कि हजूर कहिंदे हन जे तूं चाहना है मंगर दे महीने विच भला होवे और जे तूं चाहना है इस मनुख दे ही दा उधार होवे ते इक कर्म कर गुरु के शब्द दे विच जुड़ जा क्योंकि ये अमोलक रत्ना तो भारी हैं इन्हां दी कीमत कोई नहीं ये बेशकीमती हैं ते जेड़ा बेशकीमती होवे उस दी कीमत नहीं लाईदा उसनू तां वाह वाह कह के उस दी वड्याई करके गुरु दी नज़र दे पात्र बनीदा है। तां ही तां हजूर ने गुरबाणी विच स्पष्ट कीता तू गुरु के शब्द नू सत करके मन ते गुरु चरणा विच अभेद हो जा जो गुर कहै सोई भल मानो भला करके मन। ते हजूर ने कहा ये बचन ताकीद कीती उत्तम श्लोक साध के बचन अमूलीक लाल एह रतन सुनत कमावत होत उधार आप तरह लोकह निस्तार। जेड़ा इनू सुन के इनू कमाउंदा है सच जानो उसका इस भव सागर दे विचों पार उतारा ते होना ही है। जेड़ा उस दी संगत करे ਉਹ ਵੀ ਗੁਰੂ ਦਰ ਤੋਂ ਸਤਿਕਾਰਿਆ ਜਾਂਦਾ ਹੈ ਨਿਵਾਜਿਆ ਜਾਂਦਾ ਹੈ ਅਤੇ ਇਸ ਭਵ ਸਾਗਰ ਦੇ ਵਿੱਚੋਂ ਪਾਰ ਹੋ ਜਾਂਦਾ ਹੈ। ਸਿਰਫ ਟੂਕ ਮਾਤਰ ਬੇਨਤੀ ਕਰਨੀ ਹੈ ਕਿ ਇਹ ਨਦਰ ਕਿ ਇਹ ਜਿਹੜੇ ਗੁਰੂ ਨੇ ਬਚਨ ਕੀਤੇ ਭਾਈ ਮੰਝ ਨੇ ਕਮਾਏ ਨਹੀਂ ਸਨ ਉਹਨਾਂ ਕਮਾਏ ਸਨ ਅਤੇ ਹਜ਼ੂਰ ਨੇ ਇਤਿਹਾਸ ਦੇ ਵਿੱਚ ਜਿਹੜੇ ਅਸੀਂ ਬਚਨ ਪੜ੍ਹਦੇ ਹਾਂ ਮੰਝ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ ਮੰਝ ਗੁਰੂ ਕਾ ਬੋਹਿ ਥਾ ਜਗ ਲੰਘਣ ਹਾਰਾ ਇਹ ਨਾਮ ਜਪਣ ਵਾਲਿਆਂ ਦੀ ਹਜ਼ੂਰ ਨੇ ਗੱਲ ਕੀਤੀ ਅਤੇ ਅੱਜ ਮੰਗਰ ਦੇ ਮਹੀਨੇ ਵਿੱਚ ਹਜ਼ੂਰ ਨੇ ਇਸ ਗੱਲ ਨੂੰ ਸਪਸ਼ਟ ਕੀਤਾ ਕਿ ਜੇ ਤੂੰ ਚਾਹੁੰਦਾ ਹੈ ਤੇਰਾ ਗੁਰੂ ਦੇ ਨਾਲ ਮਿਲਾਪ ਹੋਵੇ ਅਤੇ ਜਿਵੇਂ ਇਸ ਜੀਵ ਇਸਤਰੀ ਆਪਣੇ ਪਤੀ ਪਰਮੇਸ਼ਵਰ ਨੂੰ ਖੁਸ਼ ਹੋਣ ਵਾਸਤੇ ਖੁਸ਼ ਕਰਨ ਵਾਸਤੇ ਹਾਰ ਸ਼ਿੰਗਾਰ ਕਰਦੀ ਹੈ ਤੂੰ ਸ਼ੁਭ ਗੁਣਾਂ ਦਾ ਸ਼ਿੰਗਾਰ ਕਰ ਚੰਗੀ ਨੀਅਤ ਰੱਖ ਕੇ ਭੈ ਭਾਵਨਾ ਰੱਖ ਕੇ ਗੁਰੂ ਸ਼ਬਦ ਅੰਦਰ ਜੁੜ ਜਾ ਅਤੇ ਮੰਗਰ ਦੇ ਮਹੀਨੇ ਵਿੱਚ ਇਹ ਜਾਪ ਆਰੰਭ ਕਰ ਦੇ। ਸੱਚ ਇਹ ਹੈ ਦਾਤਾਰ ਪਿਤਾ ਦੀ ਨਜ਼ਰ ਦਾ ਪਾਤਰ ਬਣੇਗਾ ਅਤੇ ਜਦੋਂ ਨਜ਼ਰ ਹੋ ਗਈ ਲੋਕ ਸੁਖੀਏ ਪਰ ਲੋਕ ਸੁਹੇਲੇ ਨਾਨਕ ਹਰ ਪ੍ਰਭ ਆਪੇ ਮੇਲੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਆਪਣੇ ਦਰੋਂ ਘਰੋਂ ਨਾਮ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਣ। ਅੱਜ ਜੋ ਮੱਘਰ ਦਾ ਮਹੀਨਾ ਚੜ੍ਹਿਆ ਹੈ ਸਾਡੇ ਵਾਸਤੇ ਗੁਰੂ ਪ੍ਰਤੀ ਅਸੀਂ ਆਪਣਾ ਆਪਾ ਸਮਰਪਣ ਕਰਕੇ ਨਾਮ ਜਪ ਸਕੀਏ ਇਹੀ ਗੁਰੂ ਦਰ 'ਤੇ ਅਰਦਾਸ ਕਰਨੀ ਹੈ। ਵਿਚਾਰਾਂ ਕਰਦਿਆਂ ਤੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ ਲੈਣ ਆਪ ਸਮੂਹ ਸੰਗਤ ਬਖਸ਼ ਲੈਣਾ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।